तो दोस्तों आज हम आए हैं श्रीमान कृष्ण चित्रकार जी के घर पर। आप देख ही सकते हैं कि उन्होंने अपने घर को किस तरह अपनी सुंदर व अद्भुत ड्राइंग से सजा रखा है और अपने घर को आर्ट गैलरी बना रखा है। जैसा कि आप सब जानते हैं कि हमारे देश में बहुत से सिंगर, क्रिकेटर, आर्टिस्ट हैं जिनको उस लेवल तक पहुंचाने में उनके गुरुजनों का हाथ होता है, पर वे पर्दे के पीछे रहते हैं। इसलिए जगी खान जी ने उन सबको जनता के सामने लाने के लिए, दुनिया से रूबरू कराने के लिए यह शो शुरू किया है, ताकि उन सब की इम्पोर्टेंस के बारे में जनता जान सके, उन्होंने जो जो कार्य किए हैं उनके बारे में जनता को पता चले। सत श्री अकाल जी, सलाम आदाब, राम राम, जय मसीह जी। मैं थोड़ा अपना पंजाबी सिंगर एक्टर जगी खान, जिदा तुहानू सारयां नू पता ही है, इस देश दे विच ते इस वर्ल्ड दे विच जिन्ने भी फेमस कलाकार या संगीत अध्यापक या कोई एक्टर या कोई क्रिकेटर कोई भी है, उन्हां नू बनाउण दे पिछे उन्हां दे गुरुजनां दा बहुत वड्डा हाथ हुंदा है, ते उन्हां दे जिहड़े स्कूल टाइम दे टीचर या कॉलेज टाइम दे टीचर या म्यूजिक टाइम दे टीचर, एक्टिंग टाइम दे टीचर, उन्हां सारयां दा बहुत सहयोग हुंदा है, पर हमेशा ही वो पर्दे तो पिछे रहते हैं। किसी को नहीं पता हुंदा कि ये किन्ना कोल पढ़े है, ये किन्ना कोल सीखे है। मैं कहना कुछ परसेंट ही एहो जे आर्टिस्ट ने जो अपने गुरुजनां नू पेश करते हैं या पर्दे ते लैके आते हैं। तो मैं अपने चैनल जगी खान प्रोडक्शन जेके मीडिया राही यही कोशिश कर रहा कि इतों तक लैके आने जिन्हें भी मेरे गुरु जी, जिन्हों का मेरे ते बहुत रहम भरिया हाथ आशीर्वाद रहा, उन्होंने मैं रूबरू करावा, सोडे सारे दे सामने लेके आवा, सोडे सारे दे नाल इंट्रोड्यूस करावा, उन्हां च की कला है, ते ओ गल्लां सारियां यादां ताजियां करिए कि किवें मेरी गायकी का सफर शुरू होया। मेरी यही कोशिश है, उम्मीद करदा सोनू मेरी कोशिश पसंद आऊगी। अगर सोनू ये कोशिश पसंद आवे तो मेरा चैनल जगी खान प्रोडक्शन जेके मीडिया सबसक्राइब कर लियो, बैल प्रेस कर दियो, तो कमेंट के सानू हल्ला शेरी जरूर दियो, ताकि मैं आने वाले नए एपीसोड के छुपे रुस्तम इस अपने देश के दे अपने पंजाब हरियाणा के छुपे रुस्तम है उन्होंने सामने लेके आइए। आओ जी, आज दिखाऊंगा सानू मेरे गुरु जी श्री कृष्ण चित्रकार जी, जो कि बहुत ही अच्छे आर्ट टीचर ने, बहुत ही अच्छे आर्टिस्ट ने, जिन्होंने मैं फर्स्ट टाइम सिक्स क्लास के एक कविता दी सी, फिर मैं गाई सी। मेरी शुरुआत सिक्स क्लास तो गायकी दे विच होई, उदों पहला मैं मसीह गीत गाए, गुरु जी के पी नामदेव जी, जगजीत सिंह जी, होर भी मेरे गुरु जी, तो जिन्हां दे नाल मैंने म्यूजिक का सफर स्टार्ट किया। आओ सानू दिखाउंदे आ मेरे गुरु जी दी, श्री कृष्ण आर्टिस्ट जी, कृष्ण चित्रकार जी दी बनाईयां होईयां तस्वीरां चित्र।
सत श्री अकाल सलाम राम राम जय मसीह दी। मैं थोड़ा अपना पंजाबी सिंगर एक्टर जग्गी खान अज बड़े सालों बाद सबब बनया मेरे गुरु जी आर्ट टीचर श्री कृष्ण चित्रकार जी एंड मेरे पंजाबी दी मैडम जिन्हों को मैं पंजाबी भी पढ़िया गुरजीत कौर जी छेवीं क्लास सरकारी दे विच मैं पंजाबी मैडम को पढ़िया ते आर्ट सब्जैक्ट सी मेरे को ड्राइंग सब्जैक्ट सी गुरु जी को मैंने वो जिहड़ी सिक्ख्या मैं लई ते अज सबब बनया कि मैं अपने चैनल जग्गी खान प्रोडक्शन ते मेरे गुरु जनां नूं रूबरू करा रहा कि उन्हां गुरु जनां नूं जो एक स्टूडेंट नूं एक आर्टिस्ट नूं एक कलाकार नूं बनाउण दे विच बहुत बड़ा योगदान रखदे आ उन्हां दा बहुत बड़ा हाथ हुंदा। अज मेरी मुलाकात होई सबब बनया ते बड़ा डर लगता होंगे क्योंकि जो स्कूल पढ़ते हैं गुरु जी के नाल नहीं बह सकते मैं माफ़ी चाहवागा जी उदों का नाल बैठा नहीं जाता हूँ तो अज इंटरव्यू करने वास्ते मजबूरन बहना पै रहा जी। स्वागत है जी मैडम जी एंड सर थोड़ा स्वागत है जी। बेटा जग्गी खान जगपाल खान जदों छेवीं कक्षा के गौरमेंट सीनियर सैकेंडरी स्कूल रतिया मेन बाजार के पढ़ता सी तो छेवीं दे ये मेरे संपर्क के विच आया तो बैठा एक कक्षा के विच थले लकीर भी मारदा रहिंदा ते नाल गुणगुणाउंदा रहिंदा। एक दिन शनिवार वाले दिन जो बाल सभा का प्रोग्राम क्लास के विच हुंदा है तो शाम नूं गीत गवाउण वास्ते इहनूं मैं एक कविता महान गज़ल गो सुरजीत पात्र पद्म श्री जिहड़े ने रहे ने गज़लां दे विच उन्हां दी एक कविता कुछ कहा ता हनेरा जरेगा किमें चुप रहा ता शमादान की कहणगे गीत दी मौत जे अज रात हो गई मेरा जीना मेरे जार किंज सहणगे। ये कविता इहनूं दित्ती गई इन्हें कुछ मिंटां दे विच उहनूं दोहरा के कक्षा दे विच क्लास दे विच खड़े होके सुनाया। सुनाण तों बाद जदों इह बैठिया तां बहुत सारियां ताड़ियां वजियां खूब बच्चा ने सराहया अध्यापकों ने सराहया उस तो बाद इहदा दिल वधदा गया। फिर रोज़ाना जो भी शनिवार होना तो शाम को दो गाने जां तीन गाने किसी भी कलाकार दे इहदे तो सुने जाते तो तैयारी भी करके आउंदा तो वधिया वधिया गीत सानूं सुणाउंदा। कलाकार दे घर आउणा भी इक बड़ी खुशी की गल है सुभाग की गल है क्योंकि ये मेले जिंदगी दे मेले लगते रहते हैं तो रंगीनियां बढ़दिया रहिंदियां ने। इत्थे अज इन्हां दी शुरुआत है तो अपने चैनल नूं चला रहे ने ये जेके प्रोडक्शन जग्गी खान जी इन्हें शुरू कीता है। असी इस चैनल दे चलाउण दे उत्ते जग्गी खान नूं लख लख वधाई दिंदे हां ते नाल ही इस चैनल दे नूं ते इन्हां दी गायकी नूं चार चंद लगन ते आने वाले समय दे विच बुलंदियां नूं छूण ते बच्चे बच्चे दी जवान दे उत्ते इन्हां दे गीतां दीआं लाइनां होण। खल विच छुपे हुए सनेक है करी ना भरोसा इत्थे सब कुछ फेक है बंदियां दी खल विच छुपे हुए सनेक है करी ना भरोसा इत्थे सब कुछ फेक है सब कुछ फेक है सब कुछ फेक है। लो भी मित्रो ब्याहां दे सीजन च लैके हाजना तत्ता तत्ता गाना आईजे ब्रो दे संगीत च हरजीत राज दी कलम चो जग्गी खान चुलड़िया हाल छप गए कार्ड मिठिए सच्ची तेरे मेरे ब्याह दे सूट चक में जेवरी वाले बेबे ने तेरे लई बनवाले अज तेरा बात सुनी रब ने साडी नेड़े होके बात मिठिए साडी नेड़े होके बात मिठिए
ਉੱਥੇ ਇਹ ਚੰਗੀ ਨਰੋਈ ਸੋਚ ਵੀ ਰੱਖਦਾ ਹੈ। ਬੇਸ਼ੱਕ ਇਹਨੇ ਅੱਜ ਸਾਡੇ ਬਰਾਬਰ ਬੈਠਣ ਵੇਲੇ ਮਾਫ਼ੀ ਮੰਗੀ ਬੈਠਣ ਦੀ, ਪਰ ਮੈਂ ਇਹ ਕਹਿਣਾ ਚਾਹੁੰਦਾ ਕਿ ਜਦੋਂ ਕਿਸੇ ਅਧਿਆਪਕ ਦਾ ਸਟੂਡੈਂਟ ਜ਼ਿੰਦਗੀ ਦੀਆਂ ਛੋਹਾਂ ਨੂੰ ਪ੍ਰਾਪਤ ਕਰਦਾ ਹੈ, ਕਲਾਵਾਂ ਦੀ ਸਿਰਜਣਾ ਕਰਦਾ ਹੈ, ਤਾਂ ਉਹ ਬਹੁਤ ਉੱਚਾ ਉੱਠਿਆ ਹੁੰਦਾ ਹੈ। ਅਤੇ ਇਹ ਸਾਡੇ ਵਾਸਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਸਟੂਡੈਂਟ ਸਾਡੇ ਬਰਾਬਰ ਸਾਡੇ ਤੋਂ ਉੱਪਰ ਜਾਣ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ। ਅਤੇ ਇੱਕ ਕਹਾਵਤ ਹੈ ਕਿ ਗੁਰੂ ਜਿਨ੍ਹਾਂ ਦੇ ਟੱਪਣੇ ਚੇਲੇ ਜਾਣ ਛੜੱਪ, ਤਾਂ ਅਸੀਂ ਵੀ ਚਾਹੁੰਦੇ ਹਾਂ ਵੀ ਵੱਡੀਆਂ ਪਲਾਂਘਾਂ ਵੱਡੇ ਛੜੱਪੇ ਮਾਰਦੇ ਹੋਏ ਸਾਡੇ ਜਿਹੜੇ ਸ਼ਾਗਿਰਦ ਨੇ ਅੱਗੇ ਲੰਘਣ ਅਤੇ ਦੁਨੀਆਂ ਦੇ ਵਿੱਚ ਆਪਣੀਆਂ ਜਿਹੜੀਆਂ ਕਿਰਨਾਂ ਵਿਖੇਰਨ, ਆਪਣੀਆਂ ਆਵਾਜ਼ਾਂ ਆਪਣੀਆਂ ਮਹਿਕਾਂ ਵਿਖੇਰਨ। ਦੂਸਰੀ ਗੱਲ ਮੈਂ ਇਹ ਕਹਿਣੀ ਚਾਹੁੰਦਾ ਕਿ ਆਮ ਜਿਹੜੇ ਸਟਾਰ ਨੇ, ਮੌਕੇ ਦੇ ਸਟਾਰ, ਆਪਣੇ ਪਿਛੋਕੜ ਨੂੰ ਭੁੱਲ ਜਾਂਦੇ ਨੇ, ਆਪਣੇ ਮਾਪਿਆਂ ਨੂੰ, ਆਪਣੇ ਆਲੇ ਦੁਆਲੇ ਨੂੰ, ਆਪਣੇ ਪਹਿਲੇ ਸਕੂਲਾਂ ਨੂੰ ਘੱਟ ਹੀ ਯਾਦ ਕਰਦੇ ਨੇ। ਪਰ ਸਾਨੂੰ ਇਸ ਗੱਲ ਦਾ ਫਖਰ ਹੈ ਕਿ ਜੱਗੀ ਖਾਨ ਆਪਣੇ ਪਿਛੋਕੜ ਨੂੰ ਯਾਦ ਕਰਦਾ ਹੋਇਆ ਪਿਛਲੇਰੇ ਦਿਨਾਂ ਨੂੰ, ਜਿਹੜੇ ਛੇਵੀਂ ਜਮਾਤ ਤੋਂ ਲੈ ਕੇ ਬਾਰ੍ਹਵੀਂ ਜਮਾਤ ਤੱਕ ਸਾਡੇ ਸਕੂਲ ਦੇ ਵਿੱਚ ਇਸਨੇ ਗੁਜ਼ਾਰੇ, ਉਹਨਾਂ ਨੂੰ ਯਾਦ ਕਰਦੇ ਹੋਏ ਇਹ ਆਪਣੇ ਆਰਟ ਦੀ ਬੁਲੰਦੀ 'ਤੇ ਪਹੁੰਚਣ ਤੋਂ ਬਾਅਦ ਵੀ ਆਪਣੇ ਅਧਿਆਪਕਾਂ ਨੂੰ ਨਹੀਂ ਭੁੱਲਿਆ ਅਤੇ ਆਪਣੇ ਇੰਟਰਵਿਊ ਲੈਣ ਵਾਸਤੇ ਇੱਕ ਕਲਾਕਾਰ ਦੂਸਰੇ ਕਲਾਕਾਰ ਦੇ ਘਰ, ਇੱਕ ਸ਼ਾਗਿਰਦ ਆਪਣੇ ਗੁਰੂ ਜੀ ਦੇ ਘਰ ਇਹ ਪਹੁੰਚਿਆ ਹੈ। ਇਹ ਵੀ ਵਧਾਈ ਦਾ ਪਾਤਰ ਹੈ, ਇਹ ਬੜੀ ਵੱਡੀ ਸੋਚ ਹੈ ਅਤੇ ਇਸ ਸੋਚ ਦੀ, ਨਰੋਈ ਸੋਚ ਦੀ ਇਸ ਜ਼ਮਾਨੇ ਨੂੰ ਲੋੜ ਹੈ। ਅਤੇ ਬਹੁਤ ਖੁਸ਼ੀਆਂ ਪ੍ਰਾਪਤ ਹੋਣ। ਇੱਕ ਨਿਰੰਜਨ ਨੂਰ ਪ੍ਰਵਾਸੀ ਸਾਹਿਤਕਾਰ ਨੇ, ਉਹਨਾਂ ਦਾ ਇੱਕ ਕਲਾ ਦੇ ਉੱਤੇ ਇੱਕ ਸ਼ੇਅਰ ਹੈ, ਉਹਦੀਆਂ ਦੋ ਲਾਈਨਾਂ ਮੈਂ ਬੋਲਦਾ ਹਾਂ ਕਿ ਕਲਾ ਕੀ ਹੈ, ਜ਼ਿੰਦਗੀ ਦੇ ਦੀਦਿਆਂ ਦਾ ਨੂਰ ਹੈ। ਕਲਾ ਕੀ ਹੈ, ਜ਼ਿੰਦਗੀ ਦੇ ਦੀਦਿਆਂ ਦਾ ਨੂਰ ਹੈ। ਕਲਾ ਜਲਵਾ ਕਵੀ ਮੂਸਾ ਜ਼ਿੰਦਗੀ ਕੋ ਹਤੂਰ ਹੈ। ਕਲਾ ਨੇ ਬਾਰੂਦ ਨੂੰ ਸੰਧੂਰ ਦੇ ਵਿੱਚ ਬਦਲਣਾ ਹੈ। ਕਲਾ ਨੇ ਬਾਰੂਦ ਨੂੰ ਸੰਧੂਰ ਦੇ ਵਿੱਚ ਬਦਲਣਾ ਹੈ। ਕਲਾ ਨੇ ਹੀ ਮੱਸਿਆ ਨੂੰ ਨੂਰ ਦੇ ਵਿੱਚ ਬਦਲਣਾ ਹੈ। ਕਲਾ ਨੇ ਹੀ ਮੱਸਿਆ ਨੂੰ ਨੂਰ ਦੇ ਵਿੱਚ ਬਦਲਣਾ। ਬਹੁਤ ਬਹੁਤ ਧੰਨਵਾਦ ਗੁਰੂ ਜੀ। ਮੈਂ ਚਾਹਾਂਗਾ ਕਿ ਹੁਣ ਤੱਕ ਤੁਸੀਂ ਜਿੰਨਾ ਵੀ ਆਰਟ ਦਾ ਕੰਮ ਕੀਤਾ, ਪੇਂਟਿੰਗਾਂ ਬਣਾਈਆਂ, ਅਤੇ ਮੈਂ ਚਾਹਾਂਗਾ ਕਿ ਉਹ ਸਾਰੀਆਂ ਦਿਖਾ ਦਿਓ, ਅਸੀਂ ਮੈਂ ਵੀ ਦੇਖ ਲਾਂ ਅਤੇ ਆਪਣੇ ਯੂਟਿਊਬ ਦੇ ਜਿਹੜੇ ਵੀਡੀਓ ਦੇਖਣ ਵਾਲੇ ਦਰਸ਼ਕ ਵੀ ਦੇਖ ਲੈਣ। ਬਿਲਕੁਲ, ਆਪਾਂ ਦੇਖਦੇ ਜੋ ਮੇਰੇ ਕੋਲ ਪੰਜਾਂ ਨੇ ਇਸ ਟਾਈਮ, ਕਿਉਂਕਿ ਮੇਰੇ ਬਹੁਤ ਸਾਰੇ ਚਿੱਤਰ ਗੁਰਦੁਆਰਿਆਂ ਦੇ ਵਿੱਚ ਲੱਗੇ ਹੋਏ ਨੇ, ਮੰਦਰਾਂ ਦੇ ਵਿੱਚ ਨੇ, ਫੋਰਨ ਦੇ ਵਿੱਚ ਵੀ ਕੁਛ ਚਿੱਤਰ ਮੇਰੇ ਗਏ ਹੋਏ ਨੇ ਅਤੇ ਹੋਰ ਸਰਕਾਰੀ ਅਦਾਰਿਆਂ ਦੇ ਵਿੱਚ ਸ਼ੋਭਾ ਬਣੇ ਹੋਏ ਨੇ, ਜਿਹੜੇ ਚਿੱਤਰ ਉਹ ਉੱਥੇ ਪਹੁੰਚੇ ਹੋਏ ਨੇ, ਫਿਰ ਵੀ ਮੇਰੇ ਕੋਲ ਜਿਹੜੇ ਚਿੱਤਰ ਇੱਥੇ ਨੇ ਆਪਾਂ ਉਹਨਾਂ ਦੇ ਦਰਸ਼ਨ ਕਰਨ ਚੱਲਦੇ ਹਾਂ। ਅਤੇ ਉਹ ਜਿਹੜੀ ਪਹਿਲੀ ਤਸਵੀਰ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੀ ਸੀ, ਉਹ ਹੈ? ਉਹ ਨਹੀਂ ਹੈਗੀ ਹੁਣ ਇਸ ਟਾਈਮ, ਕਿਉਂਕਿ ਉਹ ਕਾਗਜ਼ ਦੇ ਉੱਤੇ ਬਣੀ ਹੋਈ ਸੀਗੀ। ਅੱਛਾ, ਉਹ ਨਹੀਂ ਸੰਭਾਲੀ ਗਈ ਪਹਿਲੀ ਤਸਵੀਰ। ਚਲੋ ਠੀਕ ਹੈ, ਆਪਾਂ ਗੁਰੂ ਨਾਨਕ ਦੇਵ ਜੀ ਤੋਂ ਸ਼ੁਰੂ ਕਰਦੇ ਹਾਂ। ਹਾਂਜੀ, ਸ਼੍ਰੀ ਗੁਰੂ ਨਾਨਕ ਦੇਵ ਜੀ ਜਿਹਨਾਂ ਦਾ ਚਿੱਤਰ ਮੈਂ ਪਹਿਲੀ ਵਾਰੀ ਮਾਰਿਆ, ਔਰ ਉਹ ਚਿੱਤਰ ਇਸ ਟਾਈਮ ਬੇਸ਼ੱਕ ਮੌਜੂਦ ਨਹੀਂ। ਇਹ ਗੁਰੂ ਨਾਨਕ ਦੇਵ ਜੀ ਬੇਈ ਨਦੀ ਦੇ ਵਿੱਚੋਂ ਇਸ਼ਨਾਨ ਕਰਕੇ ਬਾਹਰ ਆ ਰਹੇ ਨੇ, ਸੁਲਤਾਨਪੁਰ ਲੋਧੀ ਦਾ ਇਹ ਸੀਨ। ਵਾਹਿਗੁਰੂ। ਬੁੱਧਾ ਜੀ ਜਿਨ੍ਹਾਂ ਨੂੰ ਮਹਾਤਮਾ ਬੁੱਧ ਕਿਹਾ ਜਾਂਦਾ, ਸ਼ਾਂਤੀ ਦੇ ਪੁੰਜ ਰਹੇ ਨੇ, ਉਹਨਾਂ ਦਾ ਇਹ ਚਿੱਤਰ ਹੈ। ਇਹ ਚਿੱਤਰ ਹੈ ਇੱਕ ਜੋੜਾ ਧੁੰਦ ਦੇ ਵਿੱਚ ਜਾ ਰਿਹਾ ਹੈ, ਸੜਕ ਦੇ ਕਿਨਾਰੇ ਕਿਨਾਰੇ ਲਾਈਟਾਂ ਲੱਗੀਆਂ ਹੋਈਆਂ ਨੇ ਅਤੇ ਕੋਹਰਾ ਪੈ ਰਿਹਾ ਹੈ, ਬੜੀ ਠੰਡ ਹੈ, ਅਤੇ ਛੱਤਰੀ ਦੇ ਨਾਲ ਆਪਣਾ ਬਚਾਅ ਕਰ ਰਿਹਾ ਹੈ। ਗੱਦੀ ਨੂੰ ਸਮਰਪਿਤ ਇਹ ਚਿੱਤਰ ਲੰਗਰ ਹਾਲ, ਗੁਰੂ ਰਾਮਦਾਸ ਲੰਗਰ ਹਾਲ ਅੰਮ੍ਰਿਤਸਰ ਹਰਿਮੰਦਰ ਸਾਹਿਬ ਵਿਖੇ ਲੱਗਿਆ ਹੋਇਆ ਹੈ। ਇਹਦੇ ਵਿੱਚ ਸਾਡਾ 14 ਕਲਾਕਾਰਾਂ ਦਾ ਸਾਂਝਾ ਕੰਮ ਹੈ, ਜਿਹਦੇ ਵਿੱਚ ਮੇਰਾ ਵੀ ਇਹਦੇ ਵਿੱਚ ਕੰਮ ਹੈ। 10 ਗੁਰੂ, 10 ਗੁਰੂ, 15 ਭਗਤ, 11 ਭੱਟ ਅਤੇ ਗੁਰੂ ਘਰ ਦੇ ਸ਼ਰਧਾਲੂ, 3 ਤਖ਼ਤ ਜਿੱਥੇ ਜਿੱਥੇ ਬਾਣੀ ਰਚੀ ਗਈ, ਪਿੱਛੇ ਬ੍ਰਹਿਮੰਡ ਦਿਖਾਇਆ ਗਿਆ ਹੈ। ਇਹਦਾ ਵੱਡਾ ਸਰੂਪ 16 ਫੁੱਟ ਲੰਬਾ, 6 ਫੁੱਟ ਉੱਚਾ ਲੰਗਰ ਹਾਲ
ਦੇ ਵਿੱਚ ਅੰਮ੍ਰਿਤਸਰ ਗੁਰੂ ਘਰ ਦੇ ਵਿੱਚ ਹਰਿਮੰਦਰ ਸਾਹਿਬ ਦੇ ਵਿੱਚ ਇਹ ਲੱਗਿਆ ਹੋਇਆ ਹੈ। ਵਾਹਿਗੁਰੂ। ਇਹ ਚਿੱਤਰ ਹੈ ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਏ ਲਿਖਿਆ। ਗੁਰਬਾਣੀ ਦੇ ਵਿੱਚੋਂ ਅਗਰ ਅਸੀਂ ਗੱਲ ਕਰਦੇ ਹਾਂ ਤਾਂ ਪਾਣੀ, ਹਵਾ, ਬਨਸਪਤੀ ਤੇ ਅਸਮਾਨ ਦੇ ਨਾਲ ਵੀ ਅਸੀਂ ਜਿਉਂਦੇ ਹਾਂ, ਜਿਹਦੇ ਵਿੱਚ ਇਹ ਤੱਤ ਸਾਨੂੰ ਪ੍ਰਾਪਤ ਹੁੰਦੇ। ਰਤੀਆ ਖੇਤਰ ਦੇ ਵਿੱਚ ਜੱਗੀ ਖਾਨ ਜੀ ਕੰਮ ਕਰ ਰਹੇ ਨੇ, ਪਰ ਸਾਰੇ ਖਾਨਾਂ ਦੇ ਖਾਨ ਨੁਸਰਤ ਫਤਿਹ ਅਲੀ ਖਾਨ ਦਾ ਚਿੱਤਰ ਕਸ਼ਮਿੰਦਰ ਸਿੰਘ ਦੀ ਪਰਵੈਸ਼ 'ਤੇ ਬਣਿਆ ਹੋਇਆ ਇਹ ਚਿੱਤਰ ਹੈ ਅਤੇ ਇਹ ਬੇਟਾ ਵੀ ਬੜਾ ਪਸੰਦ ਕਰਦਾ ਹੈ, ਇਸੇ ਨੇ ਕਹਿ ਕੇ ਬੁਲਵਾਇਆ। ਬਹੁਤ ਹੀ ਸ਼ਾਨਦਾਰ, ਕਿਆ ਬਾਤ ਹੈ ਜੀ। ਮੰਦਰ ਦੇ ਵਿੱਚ ਜਾ ਰਿਹਾ ਹੈ, ਕਿਨਾਰੇ ਨੂੰ ਜਾ ਰਿਹਾ ਹੈ ਜਹਾਜ਼। ਇੱਥੇ ਮੈਂ ਥੋੜ੍ਹਾ ਥੋੜ੍ਹਾ ਕੰਮ ਕਰਦਾ ਰਹਿੰਦਾ, ਮੌਜੂਦਾ ਥੋੜ੍ਹਾ ਕੰਮ ਚੱਲਦਾ। ਇਹ ਪੋਰਟਰੇਟ ਆਉਂਦੇ ਨੇ, ਮਤਲਬ ਜਿਹੜੇ ਕਮਰਸ਼ੀਅਲ ਪੋਰਟਰੇਟ ਨੇ ਲੋਕ ਬਣਵਾਉਂਦੇ ਨੇ। ਓਕੇ, ਬਹੁਤ ਆਇਆ ਹੋਇਆ ਚਿੱਤਰ ਹੈ। ਭਗਤੀ ਤੇ ਸ਼ਕਤੀ ਦੇ ਪ੍ਰਤੀਕ ਦੁਨੀਆਂ ਦੇ ਰਾਖੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਯੁੱਧਾਂ ਦੇ ਸਮੇਂ ਟੈਂਟ ਦੇ ਵਿੱਚ ਆਪਣੇ ਸਿੰਘਾਸਨ ਤੇ ਵਿਰਾਜਮਾਨ, ਭਗਤੀ ਅਤੇ ਸ਼ਕਤੀ ਦਾ ਪ੍ਰਤੀਕ ਜਾਹੋ ਜਲੋ ਜਲਾਲ ਦੇ ਨਾਲ ਤਿਆਰੀ ਕਰ ਰਹੇ ਨੇ ਆਪਣੇ ਯੁੱਧ ਦੀ, ਤੇ ਦੇਖ ਰਹੇ ਨੇ ਟੈਂਟ ਦੇ ਵਿੱਚੋਂ ਆਪਣੀਆਂ ਫੌਜਾਂ ਨੂੰ ਦੁਸ਼ਮਣ ਦਾ ਜਾਇਜ਼ਾ ਲੈ ਰਹੇ ਨੇ। ਸਾਹਿਬ ਕਮਾਲ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ। ਵਾਹਿਗੁਰੂ। ਸੁਲਤਾਨਪੁਰ ਲੋਧੀ ਦੇ ਵਿੱਚ ਸ਼੍ਰੀ ਗੁਰੂ ਨਾਨਕ ਦੇਵ ਜੀ ਭੈਣ ਨਾਨਕੀ ਦੇ ਘਰੇ ਜਦੋਂ ਰਹਿੰਦੇ ਸੀ, ਤਿੰਨ ਦਿਨ ਅਲੋਪ ਰਹੇ, ਵੇਲ ਦੇ ਵਿੱਚ ਇਸ਼ਨਾਨ ਕਰਨ ਗਏ ਸੀਗੇ ਅਤੇ ਤਿੰਨ ਦਿਨ ਬਾਹਰ ਨਿਕਲੇ। ਤਿੰਨ ਦਿਨਾਂ ਬਾਅਦ ਜਦੋਂ ਬਾਹਰ ਨਿਕਲੇ ਤਾਂ ਸੱਚ ਦਾ ਉਪਦੇਸ਼, ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ ਦਾ ਉਪਦੇਸ਼ ਲੈ ਕੇ ਬਾਹਰ ਨਿਕਲੇ। ਉਸ ਵੇਲੇ ਦਾ ਵੇਈ ਨਦੀ ਦਾ ਸੀ ਸ਼ਹੀਦਾਂ ਦੇ ਸਰਤਾਜ ਭਗਤ ਸਿੰਘ ਜੀ ਸਾਡੇ ਵਿੱਚ ਨੇ। ਨਵਾਂ ਸਵੇਰਾ, ਚੜ੍ਹਦਾ ਹੋਇਆ ਸੂਰਜ, ਚਹਿਚਹਾਉਂਦੇ ਹੋਏ ਪੰਛੀ ਸਾਨੂੰ ਨਜ਼ਰ ਆ ਰਹੇ ਨੇ ਪੇਂਟਿੰਗ ਦੇ ਵਿੱਚ। ਸ਼ਹੀਦ ਆਜ਼ਮ ਭਗਤ ਸਿੰਘ, ਕਰਤਾਰ ਸਿੰਘ ਸਰਾਭਾ ਅਤੇ ਸ਼ਹੀਦ ਊਧਮ ਸਿੰਘ ਜਿਹੜੇ ਦੇਸ਼ ਵਾਸਤੇ ਆਪਣੀਆਂ ਜਾਨਾਂ ਦੇ ਗਏ ਅਤੇ ਪਰਿਵਾਰ ਨੇ ਹੱਸ ਕੇ ਫਾਂਸੀ 'ਤੇ ਚੜ੍ਹ ਗਏ, ਅਤੇ ਜਿਸ ਤਰ੍ਹਾਂ ਪੰਛੀ ਜਿਹੜੇ ਫਾਂਸੀ ਨੂੰ ਲੰਘ ਰਹੇ ਨੇ। ਭਖਮੀਆਂ ਗਰਮੀਆਂ ਦੇ ਵਿੱਚ ਜਦੋਂ ਬੰਦਾ ਬੇਹਾਲ ਹੁੰਦਾ ਹੈ ਤਾਂ ਫਿਰ ਪਾਣੀ ਦੀਆਂ ਬੂੰਦਾਂ ਅਤੇ ਜੀਵਨ ਦੇ ਸਾਹ ਮਹਿਸੂਸ ਹੁੰਦੇ ਨੇ। ਰਾਜਸਥਾਨ ਦੇ ਵਿੱਚੋਂ ਜਿੱਥੇ ਪਾਣੀ ਦੀ ਬਹੁਤ ਘਾਟ ਹੁੰਦੀ ਹੈ, ਘੜਿਆਂ ਦਾ ਪਾਣੀ ਲੋਕਾਂ ਨੂੰ ਬੁਲਾ ਰਹੀ ਹੈ ਅਤੇ ਲੋਕਾਂ ਦੇ ਨੂੰ ਠੰਡ ਵਰਤਾ ਰਹੀ ਹੈ। ਇਹ ਚਿੱਤਰ ਦੀ ਖੋਜ ਵੀ ਕਸ਼ਮਿੰਦਰ ਸਿੰਘ ਦੀ ਕੀਤੀ ਹੋਈ। ਓਕੇ, ਬਹੁਤ ਵਧੀਆ। ਅੱਜ ਤੋਂ 30 ਸਾਲ 35 ਸਾਲ ਪਿੱਛੇ ਜਾਂਦੇ ਹਾਂ ਤਾਂ ਸਾਡੀਆਂ ਮਾਤਾਵਾਂ ਘਰ ਦੀਆਂ ਸਵਾਣੀਆਂ ਦੁੱਧ ਹੱਥਾਂ ਦੇ ਨਾਲ ਮੰਧਾਣੀ ਅਤੇ ਰਿੜਕਣੇ ਦੇ ਵਿੱਚ ਪਾ ਕੇ ਦਹੀਂ ਮੰਧਾਣੀ ਨਾਲ ਰਿੜਕਦੀਆਂ ਸੀ, ਅਤੇ ਜਿਹਦੇ ਨਾਲ ਬੜੀ ਪੌਸ਼ਟਿਕ ਲੱਸੀ, ਮੱਖਣੀ ਅਤੇ ਦਹੀਂ ਸਾਨੂੰ ਪ੍ਰਾਪਤ ਹੁੰਦੀ ਸੀ। ਅਤੇ ਅਧਰੜਕ ਪੀਣ ਦੀਆਂ ਵੀ ਗੱਲਾਂ ਅਸੀਂ ਕਰਦੇ ਰਹੇ ਹਾਂ। ਅਧਰੜਕ ਵੀ ਪਹਿਲਾਂ ਪੀਤਾ ਜਾਂਦਾ ਸੀ ਅਤੇ ਇਹਦੇ ਨਾਲ ਹੀ ਸਾਨੂੰ ਨਾ ਜਿਮ ਜਾਣ ਦੀ ਲੋੜ ਪੈਂਦੀ ਸੀ ਅਤੇ ਨਾ ਹੋਰ ਕਸਰਤਾਂ ਦੀ, ਕਿਉਂਕਿ ਘਰ ਬੈਠੇ ਹੀ ਬਹੁਤ ਵਧੀਆ ਕਸਰਤ ਹੋ ਜਾਂਦੀ ਸੀ। ਗੁਰੂ ਜੀ, ਤੁਹਾਡੀ ਆ ਫੋਟੋ ਮੈਂ ਦੇਖੀ, ਇਹ ਫੋਟੋ ਬਾਰੇ ਕੋਈ ਯਾਦ ਤਾਜ਼ਾ ਕਰੀਏ। 2009 ਦੇ ਵਿੱਚ ਮੈਂ ਲਾਲਵਾ ਸਕੂਲ ਦੇ ਵਿੱਚ ਪੜ੍ਹਾ ਰਿਹਾ ਸੀ। ਉੱਥੇ ਇੱਕ ਕੰਪਿਊਟਰ ਲੈਬ ਬਣਾਈ ਗਈ, ਉਸ ਦੌਰਾਨ ਸ਼੍ਰੀ ਜੀ ਐੱਸ ਅਹਿਲਾਵਤ ਡਿਪਟੀ ਕਮਿਸ਼ਨਰ
ਫਤਿਹਵਾਦ ਸਕੂਲ ਦੇ ਵਿੱਚ ਪਹੁੰਚੇ। ਮੈਂ ਉੱਥੇ ਆਪਣੇ 70 ਚਿੱਤਰਾਂ ਦੀ ਪ੍ਰਦਰਸ਼ਨੀ ਲਾਈ ਹੋਈ ਸੀ। ਪ੍ਰਦਰਸ਼ਨੀ ਇਹ ਦੇਖ ਕੇ ਬੜੇ ਪ੍ਰਭਾਵਿਤ ਹੋਏ ਅਤੇ ਬੜੀ ਸ਼ਾਬਾਸ਼ੀ ਵੀ ਇਹਨਾਂ ਨੇ ਦਿੱਤੀ। ਜਿੱਥੇ ਮੇਰਾ ਸਟੇਜ 'ਤੇ ਸਨਮਾਨ ਕੀਤਾ ਉੱਥੇ ਇਹਨਾਂ ਨੇ ਆਪਣੇ ਆਫਿਸ ਦੇ ਵਿੱਚ ਫਤਿਹਵਾਦ ਬੁਲਾ ਕੇ ਮੇਰਾ ਮਾਨ ਸਨਮਾਨ ਕੀਤਾ ਅਤੇ ਇਹ 2009 ਦੀ ਗੱਲ ਹੈ। 2004 ਦੇ ਵਿੱਚ ਸਰਦਾਰ ਸੋਭਾ ਸਿੰਘ ਮੈਮੋਰੀਅਲ ਚਿੱਤਰਕਾਰ ਸੁਸਾਇਟੀ ਬਠਿੰਡਾ ਨੇ ਐਜ਼ ਏ ਚਿੱਤਰਕਾਰ ਮੈਨੂੰ ਮਾਨ ਸਨਮਾਨ ਬਖਸ਼ਿਆ ਅਤੇ ਇਹ ਉਸ ਵੇਲੇ ਦੀ ਯਾਦ ਹੈ 2004 ਦੇ ਵਿੱਚ। 2004 ਦੀ ਮੈਂ ਸਾਂਝਾ ਕਰ ਦਿੰਦਾ ਯਾਦ। 2004 ਦੇ ਵਿੱਚ ਮੇਰੇ ਟੂਰ ਪ੍ਰੋਗਰਾਮ ਵੀ ਬੜੇ ਰਹੇ। ਆਪਣਾ ਸ਼ਿਮਲੇ ਦੇ ਵਿੱਚ ਮੈਂ 2 ਵਾਰ ਸਟੂਡੈਂਟਸ ਨੂੰ ਨਾਲ ਲੈ ਕੇ ਗਿਆ। 2004 ਦੇ ਵਿੱਚ ਹੀ ਹਰਿਦੁਆਰ ਜੰਗੂਰੀ ਦੇ ਵਿੱਚ ਮੈਂ ਸਕਾਊਟਸ ਐਂਡ ਗਾਈਡਸ ਨੂੰ ਲੈ ਕੇ ਸਕੂਲ ਨੂੰ ਉੱਥੇ ਗਿਆ। ਬੜਾ ਵਧੀਆ ਟੂਰ ਸੀ। 2004 ਦੇ ਵਿੱਚ ਹੀ ਥਾਈਲੈਂਡ ਦੇ ਵਿੱਚ ਬੈਂਕੋਕ ਅਤੇ ਪਟਾਇਆ ਸ਼ਹਿਰ ਮੈਂ ਦੇਖੇ, ਉਹ ਵੀ ਮੇਰਾ ਸਬਕ ਬਣਿਆ। ਅਤੇ 2004 ਦੇ ਵਿੱਚ ਹੀ ਹੈਦਰਾਬਾਦ ਇੱਕ ਆਰਟ ਗਰੁੱਪ ਜਿਹੜੇ ਗੌਰਮੈਂਟ ਦੀ ਤਰਫੋਂ ਕਲਾ ਅਧਿਆਪਕਾਂ ਨੂੰ ਉੱਥੇ ਬੁਲਾਇਆ ਗਿਆ ਸੀਗਾ ਸਾਰੇ ਹਰਿਆਣੇ ਦੇ ਵਿੱਚੋਂ। 3 ਅਧਿਆਪਕ ਗਏ ਸੀ ਜਿਨ੍ਹਾਂ ਦੇ ਵਿੱਚ ਮੇਰਾ ਨਾਮ ਵੀ ਸੀ ਅਤੇ ਅਸੀਂ ਉੱਥੇ 15 ਦਿਨ ਟ੍ਰੇਨਿੰਗ ਵੀ ਲਈ ਅਤੇ ਬੜਾ ਆਨੰਦ ਵੀ ਲਿਆ। ਇਸ ਤਰ੍ਹਾਂ 2004 ਦਾ ਸਾਲ ਬੜਾ ਵਧੀਆ ਬਣ ਗਿਆ। ਗੁਰੂ ਜੀ, ਆ ਇੱਕ ਹੋਰ ਤੁਹਾਡੀ ਯਾਦ। ਰਤੀਆ ਦੀ ਇੱਕ ਸੁਸਾਇਟੀ, ਸਰਦਾਰ ਸੋਭਾ ਸਿੰਘ ਚਿੱਤਰਕਾਰ ਸੁਸਾਇਟੀ ਰਤੀਆ, ਦਾਦੀ ਜਾਖਣ ਦਾ ਇੱਕ ਮੇਲਾ ਲੱਗਦਾ ਹੈ। ਦਾਦੀ ਜਾਖਣ ਦੇ ਦਾ ਇੱਕ ਚਿੱਤਰ, ਜਿਹੜਾ ਕਿ ਚਿੱਤਰ ਨਹੀਂ ਮਿਲ ਰਿਹਾ ਸੀ ਦਾਦੀ ਦਾ, ਤਾਂ ਨਾਇਬ ਸਿੰਘ ਮੰਡੇਰ ਅਤੇ ਮੈਂ ਅਸੀਂ ਕੁੱਲਾ ਨਥਾਣਾ ਵੀ ਗਏ ਅਤੇ ਹੋਰ ਬਜ਼ੁਰਗਾਂ ਤੋਂ ਉਹਨਾਂ ਦਾ ਵੜੰਗਾ ਪੁੱਛਿਆ। ਫਿਰ ਕੁਛ ਸਕੈਚ ਤਿਆਰ ਕੀਤੇ, ਇੱਕ ਸਕੈਚ ਜਿਹੜਾ ਕਮੇਟੀ ਨੇ ਪਾਸ ਕੀਤਾ, ਉਹਦਾ ਬੜਾ ਵੱਡਾ ਚਿੱਤਰ ਦਾਦੀ ਜਾਖਣ ਦੇ ਮੰਦਰ ਦੇ ਵਿੱਚ ਅੱਜ ਕੱਲ੍ਹ ਲੱਗਿਆ ਹੋਇਆ, ਉਹ ਬਣਾਇਆ ਗਿਆ ਅਤੇ ਉਹਦੇ ਸਨਮਾਨ ਦੇ ਵਿੱਚ ਫਿਰ ਦਾਦੀ ਜਾਖਣ ਦੀ ਕਮੇਟੀ ਨੇ ਸਾਨੂੰ, ਜਿੱਥੋਂ ਅਸੀਂ ਪ੍ਰਦਰਸ਼ਨੀ ਵੀ ਉੱਥੇ ਲਾਈ ਹੋਈ ਸੀ, ਸੋਭਾ ਸਿੰਘ ਆਰਟ ਸੁਸਾਇਟੀ ਰਤੀ ਦੀ ਤਰਫੋਂ ਇਹ ਸਨਮਾਨ ਕੀਤਾ ਗਿਆ ਪ੍ਰਧਾਨ ਜੀ ਦੀ ਤਰਫੋਂ। ਓਕੇ ਜੀ, ਜੇ ਕੀ ਅਫੀਰ SDM ਸਾਹਿਬ ਹੋਏ ਨੇ, ਸਕਾਊਟ ਐਂਡ ਗਾਈਡਸ ਦੀਆਂ ਸੇਵਾਵਾਂ ਦੇ ਬਦਲੇ ਇਹ ਸਨਮਾਨ ਸਾਨੂੰ ਦਿੱਤਾ ਗਿਆ ਅਤੇ ਸਕਾਊਟ ਐਂਡ ਗਾਈਡ ਦਾ ਹੁਣ ਵੀ ਮੈਂ ਪਾਲਣਾ ਕਰਦਾ ਰਹਿਣਾ ਅਤੇ ਨਾਲ ਜੁੜਿਆ ਰਹਿਣਾ। ਸ਼ਹੀਦ ਅਜੀਤ ਸਿੰਘ, ਗੁਰੂ ਗੋਬਿੰਦ ਸਿੰਘ ਜੀ ਦੇ ਵੱਡੇ ਸਾਹਿਬਜ਼ਾਦੇ ਅਜੀਤ ਸਿੰਘ ਜੰਗ ਦੇ ਮੈਦਾਨ ਦੇ ਵਿੱਚ ਜੌਹਰ ਦਿਖਾਉਂਦੇ ਹੋਏ ਚਮਕੌਰ ਦੀ ਗੜੀ ਦੇ ਯੁੱਧ ਦੇ ਸਨ। ਪਹਿਲੀ ਜੋਤ ਸ਼੍ਰੀ ਗੁਰੂ ਨਾਨਕ ਦੇਵ ਜੀ, ਅੰਤਰ ਧਿਆਨ ਭਗਤੀ ਪ੍ਰਭਾਵ ਦੇ ਵਿੱਚ ਸਾਨੂੰ ਦਿਖਾਈ ਦੇ ਰਹੇ। ਪਹਾੜੀ ਮੁਟਿਆਰ, ਜਾਨਵਰਾਂ ਦੇ ਨਾਲ ਵੀ ਪਿਆਰ ਕਰੋ ਸਾਨੂੰ ਸਿਖਾਉਂਦੇ ਨੇ ਜਿਹੜੇ, ਅਤੇ ਕੁਦਰਤ ਦੇ ਨਾਲ ਜੁੜ ਕੇ। ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮੀਰੀ ਪੀਰੀ ਦੇ ਮਾਲਕ, ਜਿਨ੍ਹਾਂ ਨੇ 2 ਤਲਵਾਰਾਂ ਪਾ ਕੇ ਰੱਖੀਆਂ, ਨਾਲ ਵੀ ਧਰਮ ਨੂੰ ਵੀ ਬਚਾਓ ਅਤੇ ਨਾਲ ਸਿਆਸਤ ਵੀ ਕਾਇਮ ਰੱਖੋ। ਭਾਈ ਲਾਲੋ, ਇੱਕ ਗਰੀਬ ਤਰਖਾਣ ਮਿਸਤਰੀ ਜਿਹਦੇ ਘਰ ਸ਼੍ਰੀ ਗੁਰੂ ਨਾਨਕ ਦੇਵ ਜੀ ਗਏ, ਮਲਕ ਭਾਗੋ ਦਾ ਭੋਜ ਜਿਹੜਾ 36 ਪ੍ਰਕਾਰ ਦੇ ਭੋਜਨ ਸੀ ਉਹਦੇ 'ਤੇ ਜਾਣ ਤੋਂ ਨਾ ਕੀਤੀ, ਅਤੇ ਇਹਨਾਂ ਦੇ ਘਰ ਕੁਦਰੇ ਦੀ ਰੋਟੀ ਇਹਨਾਂ ਨੇ ਖਾਧੀ, ਅਤੇ ਭੋਜ ਦੇ ਵਿੱਚ ਲੈਣ ਵਾਸਤੇ ਵੀ ਜਾਣ ਵਾਸਤੇ ਇੱਕ ਰੋਟੀ ਇਹ ਤਿਆਰ ਹੈ, ਅਤੇ ਮਲਕ ਭਾਗੋ ਦੇ ਭੋਜ ਦੇ ਵਿੱਚ ਇਹ ਰੋਟੀ ਲੈ ਕੇ ਜਾਣ ਦੀ ਤਿਆਰੀ ਦੇ ਵਿੱਚ, ਜਿੱਥੋਂ ਲਹੂ ਕੱਢਿਆ ਅਤੇ ਦੁੱਧ ਕੱਢਿਆ ਸੀ। ਕੁਦਰਤ ਦੀ ਸ਼ਾਨ, ਕੁਦਰਤ ਦੇ ਵਾਤਾਵਰਣ ਨੂੰ ਰੰਗੀਨ ਅਤੇ ਸੰਗੀਤਮਈ ਬਣਾਉਣ ਵਾਲੇ ਪੰਛੀ ਚਿੜੀਆਂ ਸਾਡੇ ਸਾਹਮਣੇ ਨੇ, ਅਤੇ ਜਿਨ੍ਹਾਂ ਦੀ ਚਹਿਚਹਾਟ ਦੇ ਨਾਲ ਸਵੇਰੇ ਉੱਠਿਆ ਜਾਂਦਾ ਹੈ। ਸਮੁੰਦਰਾਂ ਦੀ ਰਾਖੀ ਕਰਨ ਦੇ ਲਈ ਲਾਈਟ ਹਾਊਸ, ਜਿੱਥੇ ਚੜ੍ਹ ਕੇ ਦੂਰ ਤੱਕ ਨਿਗਰਾਨੀ ਕੀਤੀ ਜਾਂਦੀ ਹੈ ਅਤੇ ਆਉਂਦੇ ਹੋਏ ਜਹਾਜ਼ਾਂ ਨੂੰ ਸੰਭਾਲਿਆ ਜਾਂਦਾ ਹੈ, ਉਹ ਸੀਨ ਹੈ। ਸੁੱਖ ਸਮ੍ਰਿੱਧੀ, ਸੰਗੀਤ,
ਤੇ ਨ੍ਰਿਤਯ ਸਾਰਿਆਂ ਦਾ ਸੁਮੇਲ ਹੈ। ਰੋਸ਼ਨੀ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਚਾਨਣਾ ਹੋਵੇ, ਸੰਗੀਤ ਹੋਵੇ ਤੇ ਡਾਂਸ ਵਰਗੀਆਂ ਖੁਸ਼ੀਆਂ ਹੋਣ ਤੇ ਫੁੱਲਾਂ ਵਰਗੀ ਬਹਾਰ ਹੋਵੇ। ਇਹ ਪੇਂਟਿੰਗ ਦਰਸਾਉਂਦੀ ਹੈ ਰਾਧਾ ਕ੍ਰਿਸ਼ਨ ਜੈਸਾ ਪਿਆਰ ਵੀ ਹੋਵੇ। ਇਹ ਪੇਂਟਿੰਗ ਇਹ ਦਰਸਾਉਂਦੀ ਹੈ। ਨਦੀਆਂ ਪਕਸ਼ੀ ਹਵਾ ਕੇ ਚੌਂਕੇ, ਕੋਈ ਸਰਹੱਦ ਨਾ ਹੀ ਨੇ ਰੋਕੇ। ਬੇਸ਼ੱਕ ਇਨਸਾਨਾਂ ਵਾਸਤੇ ਪਾਸਪੋਰਟ, ਵੀਜ਼ਾ, ਹੱਦਾਂ ਬੰਦੀਆਂ ਅਤੇ ਹੋਰ ਬਹੁਤ ਸਾਰੇ ਜਿਹੜੀਆਂ ਰੋਕਾਂ ਲਾਉਣੀਆਂ ਜਾਂਦੀਆਂ ਨੇ, ਪਰ ਪੰਛੀਆਂ ਨੂੰ, ਜਾਨਵਰਾਂ ਨੂੰ, ਸੱਪਾਂ, ਨਿਓਲਿਆਂ, ਚੂਹਿਆਂ ਨੂੰ ਕੋਈ ਨਹੀਂ ਰੋਕ ਸਕਦਾ। ਉਹ ਜਿਹੜੇ ਮਰਜ਼ੀ ਬਾਰਡਰ ਦੇ ਵਿੱਚ ਜਦੋਂ ਵੀ ਮਰਜ਼ੀ ਚੱਲ ਸਕਦੇ। ਬੀ ਏ ਪੜ੍ਹ ਕੇ ਕਿਸੇ ਨਾ ਕੰਮ ਆਈ ਫੁੱਕਣੀਆਂ ਪੰਜਾਂ ਪਾਥੀਆਂ, ਸਰਕਾਰ ਨੂੰ, ਮੌਕੇ 'ਤੇ ਸਰਕਾਰਾਂ ਨੂੰ ਇਹ ਨਿਹੋਰਾ ਮਾਰਦੀ ਹੈ ਵੀ ਇੰਨੀ ਗਰੀਬੀ ਹੈ, ਸਿਲੰਡਰ ਬੜੇ ਮਹਿੰਗੇ ਹੋ ਗਏ ਅਤੇ ਪਾਥੀਆਂ ਨੂੰ ਅੱਗ ਲਾ ਕੇ ਫੁੱਕਣੀ ਦੇ ਨਾਲ ਫੂਕਾਂ ਮਾਰ ਰਹੀ ਹੈ ਇਹ ਪੰਜਾਬੀ ਮੁਟਿਆਰ। ਅਤੇ ਅੱਜ ਤੋਂ ਅਗਰ ਅਸੀਂ 40 ਸਾਲ ਪਹਿਲਾਂ ਜਾ ਕੇ ਦੇਖਦੇ ਹਾਂ ਇਹੀ ਹਾਲਾਤ ਹੁੰਦੇ ਸੀਗੇ। ਇਹ ਫੁੱਕਣੀ ਵਿੱਚ ਹਵਾ ਮਾਰਨ ਦਾ ਇੱਕ ਹੋਰ ਫਾਇਦਾ ਹੁੰਦਾ ਸੀ, ਜਿਹੜੀ ਅੱਜ ਕੱਲ੍ਹ ਕਪਾਲ ਭਾਤੀ ਕਰਦੇ ਨੇ ਲੋਕ, ਆਪਣੇ ਆਪ ਘਰਾਂ ਦੇ ਵਿੱਚ ਚੌਂਕਿਆਂ ਦੇ ਵਿੱਚ ਇਹ ਹੋ ਜਾਂਦੀ ਸੀ। ਬਹੁਤ ਸਰਦਾਰ ਭਗਤ ਸਿੰਘ ਜਿਨ੍ਹਾਂ ਨੇ ਵਿਸ਼ਵ ਦੇ ਵਿੱਚ ਹਿੰਦੁਸਤਾਨ ਦਾ ਡੰਕਾ ਵਜਾਇਆ ਅਤੇ ਅੰਗਰੇਜ਼ਾਂ ਨੂੰ ਦੇਸ਼ ਦੇ ਵਿੱਚ ਭਜਾਉਣ ਵਾਸਤੇ ਇਹਨਾਂ ਦਾ ਬੜਾ ਵੱਡਾ ਹੱਥ ਰਿਹਾ। ਅਤੇ ਅੰਗਰੇਜ਼ਾਂ ਦੇ ਇਹਨਾਂ ਨੇ ਤੋਤੇ ਉਡਾਏ, ਆ ਤੋਤੇ ਵੀ ਉੱਡ ਰਹੇ ਅਤੇ ਅੰਗਰੇਜ਼ ਵੀ ਭਜੇ ਜਾ ਰਹੇ ਨੇ ਵਿੱਚ। ਬਹੁਤ ਵਧੀਆ। ਜੱਸਾ ਜੀ ਬਿਨਾਂ ਦੱਸੇ ਆ ਚੱਕੋ ਆਪਣੀ ਮੰਗਣੀ ਵਾਲਾ ਛੱਲਾ ਅਤੇ ਉਸ ਤੋਂ ਬਾਅਦ ਪਲੀਜ਼ ਮੈਨੂੰ ਫੋਨ ਕਰਨ ਦੀ ਕੋਸ਼ਿਸ਼ ਨਾ ਕਰੋ ਅਤੇ ਹੋ ਸਕੇ ਤਾਂ ਮੇਰਾ ਨੰਬਰ ਡਿਲੀਟ ਕਰ ਦਿਓ। ਯਾਰ ਗੱਲ ਕੀ ਹੋਈ ਆ, ਗੱਲ ਤਾਂ ਦੱਸ ਕੁਛ, ਇੱਦਾਂ ਕਿੱਦਾਂ? ਮੈਂ ਕੁਛ ਦੱਸਣਾ ਨਹੀਂ, ਕੁਛ ਨਹੀਂ ਪੁੱਛਣਾ। ਚੱਲ ਸੁਣ, ਤੂੰ ਜਿੱਥੇ ਜਾਣਾ ਜਾ, ਜਿੱਥੇ ਰਹਿਣਾ ਰਹਿ, ਜਿੱਥੇ ਤੇਰੀ ਖੁਸ਼ੀ ਆ ਮੈਂ ਤੇਰੀ ਖੁਸ਼ੀ 'ਚ ਖੁਸ਼ ਹਾਂ, ਪਰ ਇਹ ਨੰਬਰ ਡਿਲੀਟ ਮੈਂ ਕਦੇ ਨਹੀਂ ਕਰਾਂਗਾ। ਇੱਕ ਯਾਦ ਇਹ ਨੰਬਰ ਦੀ ਮੈਂ ਹਮੇਸ਼ਾ ਆਪਣੇ ਫੋਨ 'ਚ ਰੱਖਣੀ ਹੈ। ਸਭ ਚਿੱਠੀਆਂ ਤੋਹਫੇ ਪਾੜ ਦਿੱਤੇ, ਕੁਝ ਹਾੜ ਦਿੱਤੇ, ਕੁਝ ਸਾੜ ਦਿੱਤੇ। ਸਭ ਚਿੱਠੀਆਂ ਤੋਹਫੇ ਪਾੜ ਦਿੱਤੇ, ਕੁਝ ਹਾੜ ਦਿੱਤੇ, ਕੁਝ ਸਾੜ ਦਿੱਤੇ। ਪਾਤਰ ਬਣ ਕੇ ਰਹਿ ਗਿਆ ਹਾਂ ਕਿਸੇ ਇਸ਼ਕ ਕਹਾਣੀ ਦਾ, ਇਸ਼ਕ ਕਹਾਣੀ ਦਾ। ਹਾਲ ਤੱਕ ਵੀ ਸੇਵ ਪਿਆ ਨੰਬਰ ਮਰ ਜਾਣੀ ਦਾ, ਹਾਲ ਤੱਕ ਵੀ ਸੇਵ ਪਿਆ ਨੰਬਰ ਮਰ ਜਾਣੀ। ਤੇਰੀ ਹੋ ਗਈਆਂ ਤੂੰ ਵੀ ਹੋ ਗਿਆ ਅੱਜ ਤੋਂ ਮੇਰਾ, ਮੈਂ ਤੇਰੀ ਹੋ ਗਈਆਂ ਤੂੰ ਵੀ ਹੋ ਗਿਆ ਅੱਜ ਤੋਂ ਮੇਰਾ। ਮੈਮ ਕੁਛ ਮੈਂ ਚਾਹੁੰਦਾ ਸੀ ਵੀ ਮੈਂ ਤੁਹਾਡੇ ਕੋਲ ਪੜ੍ਹਿਆ, ਪੰਜਾਬੀ ਪੜ੍ਹਿਆ, ਅਤੇ ਕੁਛ ਕੋਈ ਪੁਰਾਣੀਆਂ ਕੁਛ ਗੱਲਾਂ ਤਾਜ਼ੀਆਂ ਕਰ ਲਈਏ, ਯਾਦਾਂ ਤਾਜ਼ੀਆਂ ਕਰ ਲਈਏ। ਅਸੀਂ ਸਟੂਡੈਂਟ ਹਾਂ, ਤੁਸੀਂ ਸਾਡੇ ਟੀਚਰ ਹੋ, ਤੁਹਾਨੂੰ ਸਾਰਾ ਕੁਛ ਯਾਦ ਹੁੰਦਾ, ਹੋ ਸਕਦਾ ਅਸੀਂ ਭੁੱਲ ਗਏ ਹੋਈਏ, ਕੋਈ ਮੇਰੀ ਕੋਈ ਪੁਰਾਣੀ ਯਾਦ 6ਵੀਂ ਕਲਾਸ ਤੋਂ ਲੈ ਕੇ? ਪਹਿਲਾਂ ਤਾਂ ਮੈਂ ਤੁਹਾਡਾ ਬੜਾ ਹੀ ਸ਼ੁਕਰਗੁਜ਼ਾਰ ਹਾਂ ਵੀ ਇੱਕ ਸਟੂਡੈਂਟ ਜਿਹੜਾ ਕਿ ਅਧਿਆਪਕ ਨੂੰ ਯਾਦ ਕਰਦਾ ਅਤੇ ਉਹ ਮੇਰੇ ਘਰ ਆਇਆ ਅੱਜ, ਅਤੇ ਮੈਨੂੰ ਬੜੀ ਹੀ ਖੁਸ਼ੀ ਹੈ। ਬਹੁਤ ਬਹੁਤ ਸ਼ੁਕਰੀਆ ਜੀ। ਜਦੋਂ ਵੀ ਜੱਗੀ ਖਾਨ ਕਲਾਸ ਦੇ ਵਿੱਚ ਕਵਿਤਾ ਪਾਠ ਪੜ੍ਹਦਾ, ਉਹ ਹਮੇਸ਼ਾ ਹੀ ਮਤਲਬ ਲੈ ਦੇ ਨਾਲ ਹੀ ਪੜ੍ਹਨ ਦੀ ਕੋਸ਼ਿਸ਼ ਕਰਦਾ। ਜਦੋਂ ਵੀ ਮਤਲਬ ਕਲਾਸ ਦੇ ਵਿੱਚ ਪਾਠ ਪੜ੍ਹਾਉਣਾ ਅਤੇ ਜੱਗੀ ਖਾਨ ਦਾ ਹੱਥ ਸ਼ੁਰੂ 'ਚ ਹੀ ਆ ਜਾਣਾ ਵੀ ਮੈਡਮ ਜੀ ਮੈਂ ਪਾਠ ਪੜ੍ਹੂੰਗਾ, ਉਹਨਾਂ ਨੇ ਹਮੇਸ਼ਾ ਹੀ ਮਤਲਬ ਇਹੀ ਪੰਜਾਬੀ ਕੰਨੀ ਬਹੁਤ ਹੀ ਜ਼ਿਆਦਾ ਧਿਆਨ ਦਿੱਤਾ ਅਤੇ ਮੈਂ ਇਸ ਗੱਲ 'ਚ ਮੈਨੂੰ ਬਹੁਤ ਮਾਣ ਹੈ
ਵੀ ਪੰਜਾਬੀ ਨੂੰ ਭਾਸ਼ਾ ਨੂੰ ਅੱਗੇ ਉਹਨਾਂ ਨੇ ਗੀਤਾਂ ਦੇ ਵਿੱਚ ਵੀ ਅੱਗੇ ਲੈ ਕੇ ਗਿਆ ਅਤੇ ਪੰਜਾਬੀ ਸੱਭਿਆਚਾਰ ਦੇ ਗੀਤ ਗਾਏ। ਫਿਰ ਮੈਨੂੰ ਹੋਰ ਵੀ ਮਾਣ ਹੈ ਜਦੋਂ ਇਹਨਾਂ ਨੇ ਇਹਨਾਂ ਦਾ ਜਦੋਂ ਮੈਂ ਗੀਤ ਸੁਣਿਆ ਵੀ ਮਾਂ ਦੇ ਬਾਰੇ ਹੀ ਉਹਨਾਂ ਨੇ ਪਹਿਲਾ ਗੀਤ ਉਹਨਾਂ ਦਾ ਮਾਂ ਦੇ ਬਾਰੇ ਹੀ ਆਇਆ ਅਤੇ ਉਹਨਾਂ ਨੇ ਮਾਂ ਦੀ ਉਂਗਲੀ ਫੜ ਕੇ ਹੀ ਅੱਗੇ ਮਤਲਬ ਵਧਿਆ ਅਤੇ ਉਹਨਾਂ ਦੇ ਮਾਂ ਦਾ ਹਮੇਸ਼ਾ ਹੱਥ ਉੱਤੇ ਰਹੇ। ਮੈਂ ਕਹਿੰਦੀ ਹਾਂ ਵੀ ਹਮੇਸ਼ਾ ਤਰੱਕੀ ਦੇ ਵਿੱਚ ਰਹੇ ਜੱਗੀ ਖਾਨ। ਔਰ ਜਦੋਂ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਜੱਗੀ ਖਾਨ 15 ਅਗਸਤ ਦੇ ਟਾਈਮ ਦੇ ਉੱਤੇ ਧੀ ਦੇ ਬਾਰੇ ਇੱਕ ਸਕਿੱਟ ਲੈ ਕੇ ਆਇਆ, ਉਹ ਮੈਂ ਦੇਖੀ, ਮੈਨੂੰ ਬਹੁਤ ਹੀ ਵਧੀਆ ਲੱਗੀ ਅਤੇ ਉਹ ਸਾਰੇ ਜਣੇ ਹੀ ਸਿਲਾਈ ਇਸ ਸਕਿੱਟ ਨੂੰ ਬਹੁਤ ਵਧੀਆ ਲੱਗਿਆ। ਔਰ ਇਹ ਇੱਕ ਮਿਊਜ਼ਿਕ ਟੀਚਰ ਜਦੋਂ ਲੱਗੇ ਤਾਂ ਮੈਨੂੰ ਹੋਰ ਵੀ ਖੁਸ਼ੀ ਹੋਈ ਇਸ ਗੱਲ ਦੀ, ਕਿਉਂਕਿ ਇੱਕ ਅਧਿਆਪਕ ਦਾ ਅਧਿਆਪਨ ਉਸ ਟਾਈਮ ਹੀ ਸਫਲ ਮੰਨਿਆ ਜਾਂਦਾ ਹੈ ਜਦੋਂ ਉਸਦਾ ਸਟੂਡੈਂਟ ਉਸ ਆਪਣੀਆਂ ਤਰੱਕੀਆਂ ਦੇ ਰਾਹ 'ਤੇ ਚੱਲਦਾ ਹੈ ਅਤੇ ਉਹ ਹਮੇਸ਼ਾ ਅੱਗੇ ਸਫਲ ਹੁੰਦਾ ਹੈ। ਅਤੇ ਮੈਨੂੰ ਖੁਸ਼ੀ ਹੈ ਉਹਨਾਂ ਨੇ ਪੰਜਾਬੀ ਭਾਸ਼ਾ ਨੂੰ ਅੱਗੇ ਵਧਾਇਆ ਆਪਣੀ ਗਾਇਕੀ ਦੇ ਵਿੱਚ, ਔਰ ਹਮੇਸ਼ਾ ਬੁਲੰਦੀਆਂ ਦੇ ਉੱਤੇ ਰਹੇ, ਚੜ੍ਹਦੀ ਕਲਾ ਦੇ ਵਿੱਚ ਰਹੇ। ਮੈਂ ਇਹੀ ਹਮੇਸ਼ਾ ਵਾਹਿਗੁਰੂ ਦਾ ਅੱਗੇ ਅਰਦਾਸ ਕਰਦੀ। ਕੀ ਬਾਰੇ ਕੋਰੀਓਗ੍ਰਾਫੀ ਤੁਸੀਂ ਕੀਤੀ ਸੀ ਉਸ ਟਾਈਮ, ਉਹ ਮੈਨੂੰ ਗਾ ਕੇ ਸੁਣਾਈ ਜਾਵੇ ਤਾਂ ਬਹੁਤ ਹੀ ਵਧੀਆ ਲੱਗੇ। ਓਕੇ ਓਕੇ ਜੀ, ਮੈਂ ਜ਼ਰੂਰ ਜੀ। ਉਹ ਮੇਰੀ ਇੱਕ ਐਲਬਮ ਆਈ ਸੀ ਸਾਡਾ ਚੇਤਾ ਜੀ, ਉਹਦੇ ਵਿੱਚ 8 ਗੀਤ ਸੀ, ਉਹਨਾਂ 'ਚੋਂ ਇੱਕ ਗੀਤ ਹੈ ਕੁੱਖ, ਧੀਆਂ 'ਤੇ ਸੀ ਗਾਣਾ ਉਹ, ਅਤੇ ਉਹ ਇਹ ਵੀ ਬੜੀ ਖੁਸ਼ੀ ਦੀ ਗੱਲ ਹੈ, ਉਹ ਸਭ ਤੋਂ ਜ਼ਿਆਦਾ ਉਹੀ ਫੇਮਸ ਹੋਇਆ ਸੀ। ਅੱਜ ਵੀ ਉਹ ਜਿੱਥੇ ਵੀ ਗਾਉਂਦੇ ਨੇ ਉਹ ਐਂ ਲੱਗਦਾ ਵੀ ਨਵਾਂ ਹੀ ਹੈ। ਉਹਦੇ ਮੈਂ ਕੁਛ ਬੋਲ ਤੁਹਾਡੇ ਨਾਲ ਸਾਂਝੇ ਕਰਦੇ। ਕੁੱਖ ਵਿੱਚ ਨਾ ਮਾਰੋ ਏ ਲੋਕੋ, ਧੀ ਜੱਗ ਦਾ ਕਾਜਰ ਚਾਹੁੰਦੀ ਆ, ਜੇ ਧੀ ਜੰਮੀ ਤਾਨੂੰ ਬਣਨੀ ਨੂੰ ਬਣ ਕੇ ਮਾਇਕ ਵਾਉਂਦੀ ਆ। ਕੁੱਖ ਵਿੱਚ ਨਾ ਮਾਰੋ ਓਏ ਲੋਕੋ, ਧੀ ਜੱਗ ਦਾ ਕਾਜਰ ਚਾਹੁੰਦੀ ਆ, ਜੇ ਧੀ ਜੰਮੀ ਤਾਂ ਨੂੰ ਬਣਨੀ ਨੂੰ ਬਣ ਕੇ ਮਾਇਕ ਵਾਉਂਦੀ ਆ। ਭੈਣ ਬਿਨਾ ਦੱਸ ਗੁੱਟ ਤੇ ਰੱਖੜੀ ਕਿਸ ਬੰਨਣੀ, ਬਿਨ ਰੱਖੜੀ ਤੋਂ ਬਾਂਹ ਮੇਰੀ ਵੀ ਨਹੀਂ ਮੰਨਣੀ, ਚਾਨੀ ਨੀ ਲਿਖਦਾ ਧੀਆਂ ਤੇ ਜੱਗੀ ਖਾਨ ਨੀ ਗਾਉਂਦਾ ਧੀਆਂ ਤੇ, ਧੀ ਖੁਦ ਏ ਤੋਂ ਗਵਾਉਂਦੀ ਆ। ਕੁੱਖ ਵਿੱਚ ਨਾ ਮਾਰੋ ਓਏ ਲੋਕੋ, ਧੀ ਜੱਗ ਦਾ ਕਾਜਰ ਚਾਹੁੰਦੀ ਆ, ਜੇ ਧੀ ਜੰਮੀ ਤਾਂ ਨੂੰ ਬਣਨੀ ਨੂੰ ਬਣ ਕੇ ਮਾਇਕ ਵਾਉਂਦੀ ਆ। ਬਹੁਤ ਬਹੁਤ ਵਧੀਆ ਗੀਤ ਹੈ ਅਤੇ ਆਵਾਜ਼ ਵੀ ਬੜੀ ਢੁਕਦੀ ਆਵਾਜ਼ ਹੈ। ਬਹੁਤ ਬਹੁਤ ਸ਼ੁਕਰੀਆ। ਪ੍ਰਸਿੱਧ ਗਾਇਕ ਜੱਗੀ ਖਾਨ ਜੀ ਸਾਡੇ ਵਿੱਚ ਪਹੁੰਚੇ ਹੋਏ ਨੇ। ਇੱਥੇ ਆਉਣ ਦੇ ਉੱਤੇ ਮੈਂ ਇਹਨਾਂ ਦਾ ਨਿੱਘਾ ਸਵਾਗਤ ਕਰਦਾ। ਇਹਨਾਂ ਨੇ ਸਾਡੇ ਨਾਲ ਆਪਣੇ ਬਚਪਨ ਦੀਆਂ ਸਕੂਲੀ ਸਮੇਂ ਦੀਆਂ ਯਾਦਾਂ ਸਾਂਝੀਆਂ ਕੀਤੀਆਂ ਅਤੇ ਨਾਲ ਹੀ ਆਪਣੀ ਗਾਇਕੀ ਦੇ ਜੌਹਰ ਦਿਖਾਏ ਅਤੇ ਬੜਾ ਵਧੀਆ ਲੱਗਿਆ ਇਹਨਾਂ ਦੇ ਨਾਲ ਗੱਲਾਂ ਕਰਕੇ, ਇਹਨਾਂ ਦੇ ਨਾਲ ਮਿਲ ਕੇ। ਕਲਾਕਾਰ ਦੇ ਘਰ ਆਉਣਾ ਵੀ ਇੱਕ ਬੜੀ ਖੁਸ਼ੀ ਦੀ ਗੱਲ ਹੈ, ਸਵਾਗਤ ਦੀ ਗੱਲ ਹੈ, ਕਿਉਂਕਿ ਇਹ ਮੇਲੇ, ਜ਼ਿੰਦਗੀ ਦੇ ਮੇਲੇ ਲੱਗਦੇ ਰਹਿੰਦੇ ਨੇ ਅਤੇ ਰੰਗੀਨੀਆਂ ਬਣਦੀਆਂ ਰਹਿੰਦੀਆਂ। ਇੱਥੇ ਅੱਜ ਇਹਨਾਂ ਦੀ ਸ਼ੁਰੂਆਤ ਹੈ ਅਤੇ ਆਪਣੇ ਚੈਨਲ ਨੂੰ ਚਲਾ ਰਹੇ ਨੇ ਇਹ JK ਪ੍ਰੋਡਕਸ਼ਨ। ਜੱਗੀ ਖਾਨ ਜੀ ਇਹਨੇ ਸ਼ੁਰੂ ਕੀਤਾ। ਅਸੀਂ ਇਸ ਚੈਨਲ ਦੇ ਚਲਾਉਣ ਦੇ ਉੱਤੇ ਜੱਗੀ ਖਾਨ ਨੂੰ
लख लख वधाई दिंदे हां ते नाल ही इस चैनल दे नूं ते इन्हां दी गायकी नूं चार चंद लगन ते आने वाले समय दे विच बुलंदियां नूं छूण ते बच्चे बच्चे की जबान दे उत्ते इन्हां दे गीतां दीआं लाइनां होण ते बहुत खुशियां प्राप्त होण। बहुत सारियां गल्लां, बहुत सारे गीत सांझे होए ने। जग्गी खान जिथे वधाई का पात्र है उत्थे ये चंगी नरोई सोच भी रखता है। बेशक इन्हें अज साडे बराबर बैठन वेले माफ़ी मंगी बैठन दी, पर मैं ये कहना चाहना कि जदों किसी अध्यापक का स्टूडेंट जिंदगी दियां छोहां नूं प्राप्त करता है, कलावां दी सिरजना करता है, तां वो बहुत उच्चा उठा हुंदा है। ते ये साडे वास्ते बड़ी खुशी की गल है कि साडे स्टूडेंट साडे बराबर साडे तो उपर जाण दी कोशिश कर रहे ने। ते एक कहावत है कि गुरु जिन्हां दे टप्पणे चेले जाण छड़प, तो असीं भी चाहुंदे आ भी वड्डियां पलांघां वड्डे छड़प्पे मारदे होए साडे जिहड़े शागिर्द ने अगे लंघण ते दुनिया दे विच अपनियां जिहड़ियां किरणां बखेरन, अपनियां आवाज़ां अपनियां महकां बखेरन। दूसरी गल मैं ये कहनी चाहुंदा कि आम जिहड़े स्टार ने मौके दे स्टार अपने पिछोकड़ नूं भुल जांदे ने, अपने मापिआं नूं अपने आले दुआले नूं अपने पहले स्कूलों घट ही याद करते हैं, पर सानू इस गल का फख्र है कि जग्गी खान अपने पिछोकड़ याद करता हुआ पिछलेरे दिनों जिहड़े छेवीं जमात तो लैके बारहवीं जमात तक साडे स्कूल दे विच इसने गुजारे उन्होंने याद करते हुए ये अपने आर्ट की बुलंदी ते पहुँचने तो बाद भी अपने अध्यापकों नहीं भुलिया ते अपनी इंटरव्यू लैन वास्ते एक कलाकार दूसरे कलाकार के घर एक शागिर्द अपने गुरु जी के घर यह पहुँचा है। ये भी बधाई का पात्र है, ये बड़ी वड्डी सोच है ते इस सोच की नरोई सोच की इस जमाने नूं लोड़ है। अज असी आर्ट गैलरी रतिया विखे इकट्ठे होए हाँ ते गल्लां चल रही ने। अज तो अगर असी 22 साल पिछे 99 दे विच जदों छेवीं जमात दे विच पढ़दा सीगा उस याद नूं ताज़ा करन जाइए तो फिर मैं चाहना कि उही लाइना दुआरे फिर जिहड़ियां शुरुआती जिंदगी दियां लाइना ने सुरजीत पात्र जी दियां लाइना कुछ कहा तां हनेरा जरेगा किवें वालियां दुआरे मैनूं गा के सुनाउण तां जो पुरानी याद भी ताज़ा हो जाए ते गल्लां भी चेते आ जाण। जरूर गुरु जी, मैं कोशिश करदा, बड़े साल हो गए वो लाइना वो कविता गाए क्योंकि उस बाद आपदे गाने बहुत सारे आ गए, बहुत सारा जिहड़ा रियाज है वो आपदे गीतां नाल रुझे हुए हैं, पर मैं कोशिश करूँगा कि मैं निभा पावां वही लाइना। कुछ कहा ता हनेरा जरेगा किवें, चुप रहा ता शमादान की कहणगे, कुछ कहा ता हनेरा जरेगा किवें, चुप रहा ता शमादान की कहणगे, गीत दी मौत जे अज हो गई, गीत दी मौत जे अज रात हो गई, मेरा जीना मेरे यार किंज सहन गे, मेरा जीना मेरे यार किंज सहन गे। ये मैं अपने तरीके नाल गाया सी, उदों भी अपने तरीके नाल गाया, हुण भी मैं अपने तरीके नाल गाया। बहुत बहुत वधिया, हाँ जी शुक्रिया। पात्र जी दियां कवितावां नूं गाउण वेले वड्डे गायक हंसराज हंस जी कोले वी इक वार पात्र दी कविता गई, उन्होंने गाण तो मना करता सीगा, इहदे वास्ते सुरां दी लोड़ हुंदी है, पर जगपाल सिंह जग्गी खान ने इहनूं बखूबी निभाया है ते असीं इह अरदास करदे हां परमात्मा अगे, वाहिगुरू अगे, अल्लाह अगे
ਇਹਨਾਂ ਦੀ ਆਵਾਜ਼ ਦਿਨੋ ਦਿਨ ਵੱਧਦੀ ਜਾਵੇ ਅਤੇ ਹਰ ਪਾਸੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਹਨਾਂ ਦਾ ਨਾਮ ਹੋਵੇ ਅਤੇ ਸੁਰੀਲੀ ਆਵਾਜ਼ ਹੋਵੇ ਅਤੇ ਹਰ ਟੀ ਵੀ ਅਤੇ ਹਰ ਘਰ ਦੇ ਵਿੱਚ ਇਹਨਾਂ ਦੀ ਆਵਾਜ਼ ਸੁਣੀ ਜਾਵੇ। ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ ਗੁਰੂ ਜੀ। ਗੁਰੂ ਜੀ ਦੇਖੋ, ਅੱਜ ਇੱਕ ਸਬੱਬ ਬਣਿਆ ਵੀ ਚਲੋ ਮੈਂ ਖੁਦ ਦਾ ਚੈਨਲ ਮੈਂ ਚਲਾ ਰਿਹਾ ਅਤੇ ਮੈਂ ਆਪਣੇ ਜਿਹੜੇ ਮੇਰੇ ਗੁਰੂ ਜੀ ਹੈ ਉਹਨਾਂ ਸਾਰਿਆਂ ਨੂੰ ਮੈਂ ਦੁਨੀਆ ਦੇ ਰੂਬਰੂ ਕਰ ਰਿਹਾ ਕਿ ਕੋਈ ਵੀ ਆਰਟਿਸਟ ਬਣਦਾ, ਕੋਈ ਚਿਰਾਗ ਅਗਰ ਜਗਦਾ ਦਿਖ ਰਿਹਾ ਤਾਂ ਉਹਨੂੰ ਜਗਾਉਣ ਦੇ ਵਿੱਚ ਬਹੁਤ ਸਾਰਿਆਂ ਦਾ ਜਿਹੜਾ ਹੱਥ ਹੁੰਦਾ ਉਹਦੇ ਵਿੱਚ। ਜਿੱਦਾਂ ਸਭ ਤੋਂ ਪਹਿਲਾਂ ਤੁਸੀਂ ਮੇਰੇ 'ਤੇ ਆਪਣਾ ਰਹਿਮ ਭਰਿਆ ਹੱਥ ਰੱਖਿਆ। ਗੁਰੂ ਜੀ ਮੈਂ ਚਾਹਾਂਗਾ ਕਿ ਤੁਹਾਡੀ ਲਾਈਫ ਦੀਆਂ ਵੀ ਇੱਕ ਦੋ ਗੱਲਾਂ ਆਪਾਂ ਜਿਹੜੀ ਹੈ ਆਪਣੀ ਔਡੀਅੰਸ ਨਾਲ ਸ਼ੇਅਰ ਕਰੀਏ ਕਿ ਕਿੱਦਾਂ ਤੁਹਾਡਾ ਆਰਟ ਵੱਲ ਜਿਹੜੀ ਹੈ ਕਲਾ ਵੱਲ ਡਰਾਇੰਗ ਵੱਲ ਤੁਹਾਡਾ ਰੁਝਾਨ ਹੋਇਆ, ਕਿੰਨੀ ਕੁ ਉਮਰ ਸੀ ਤੁਹਾਡੀ ਜਦੋਂ ਤੁਹਾਡਾ ਦਿਲ ਕੀਤਾ ਵੀ ਮੈਂ ਵੀ ਆਹ ਫੀਲਡ ਨਹੀਂ ਮੈਂ ਤਾਂ ਆਹ ਫੀਲਡ ਚੁਣਨੀ ਹੈ, ਉਹ ਕੁਛ ਗੱਲਾਂ ਤੁਹਾਡੀਆਂ ਸਾਂਝੀਆਂ ਕਰੀਏ ਆਪਾਂ। ਕਲਾ ਦੀ ਜਦੋਂ ਗੱਲ ਆਉਂਦੀ ਹੈ ਭਾਵੇਂ ਉਹ ਗਾਇਕੀ ਦੀ ਕਲਾ ਹੈ, ਭਾਵੇਂ ਉਹ ਨ੍ਰਿਤਯ ਕਲਾ ਹੈ ਅਤੇ ਭਾਵੇਂ ਚਿੱਤਰਕਲਾ ਹੈ ਜਾਂ ਹੋਰ ਬਹੁਤ ਸਾਰੀਆਂ ਸੂਖਮ ਕਲਾਵਾਂ ਨੇ, ਤਾਂ ਉਹਦੇ ਵਿੱਚ ਜਿਹੜਾ ਸ਼ੁਰੂਆਤੀ ਦੌਰ ਹੁੰਦਾ ਉਹ ਬੰਦਾ ਖੇਡ ਖੇਡ ਦੇ ਵਿੱਚ ਹੀ ਸਿੱਖਦਾ ਜੀ। ਛੋਟੀਆਂ ਕਲਾਸਾਂ ਦੇ ਵਿੱਚ ਜਿਸ ਤਰ੍ਹਾਂ ਅਸੀਂ ਜੱਗੀ ਖਾਨ ਜੀ ਦੀ ਗੱਲ ਕਰ ਰਹੇ ਸੀ ਕਿ ਛੇਵੀਂ ਜਮਾਤ ਦੇ ਵਿੱਚ, ਇਸ ਤਰ੍ਹਾਂ ਹੀ ਛੇਵੀਂ ਸੱਤਵੀਂ ਅੱਠਵੀਂ ਦੇ ਵਿੱਚ ਮੈਂ ਬਰੇਟਾ ਸ਼ਹਿਰ ਦੇ ਸਕੂਲ ਦੇ ਵਿੱਚ ਪੜ੍ਹਦਾ ਸੀ ਅਤੇ ਅੱਠਵੀਂ ਜਮਾਤ ਦੇ ਵਿੱਚ ਭਾਵੇਂ ਮੈਂ ਛੇਵੀਂ ਤੋਂ ਕਰ ਰਿਹਾ ਸੀਗਾ ਇਹ ਡਰਾਇੰਗ ਦਾ ਕੰਮ, ਜਿਹੜਾ ਕਲਾਸਰੂਮ ਦਾ ਜਿਹੜਾ ਕੰਮ ਹੁੰਦਾ ਉਹ ਮੈਂ ਕਰਦਾ ਹੀ ਸੀ, ਪਰ ਅੱਠਵੀਂ ਜਮਾਤ ਦੇ ਵਿੱਚ ਮੈਂ ਇੱਕ ਵਾਰ ਮੇਰੇ ਕੋਲ ਰੰਗ ਲੱਗ ਗਏ ਹੱਥ, ਭਾਵੇਂ ਪੈਸੇ ਵਾਲੇ ਨਹੀਂ ਸੀ ਹੁੰਦੇ ਉਦੋਂ, ਪਰ ਕੁਛ ਰੰਗ ਮੈਨੂੰ ਔਖੇ ਸੌਖੇ ਹੋ ਕੇ ਮਿਲੇ, ਉਹਨਾਂ ਦੇ ਨਾਲ ਮੈਂ ਬੇਸ਼ੱਕ ਜਿਸ ਤਰ੍ਹਾਂ ਦੀ ਮੇਰੇ ਤੋਂ ਬਣੀ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਮੈਂ ਚਿੱਤਰ ਬਣਾਇਆ ਅਤੇ ਉਹਨਾਂ ਦੀ ਬੜੀ ਕਿਰਪਾ ਮੇਰੇ 'ਤੇ ਹੈ, ਉਹਨਾਂ ਦਾ ਚਿੱਤਰ ਜਿਸ ਤਰ੍ਹਾਂ ਵੀ ਬਣਿਆ ਪਹਿਲੀ ਵਾਰੀ ਉਹ ਵਧੀਆ ਬਣਿਆ, ਮੈਨੂੰ ਵੀ ਚੰਗਾ ਲੱਗਿਆ, ਮੇਰੇ ਪਰਿਵਾਰ ਨੂੰ, ਪਿਤਾ ਜੀ ਨੂੰ, ਮਾਤਾ ਜੀ ਨੂੰ ਅਤੇ ਮੇਰੇ ਅਧਿਆਪਕਾਂ ਨੂੰ ਬੜਾ ਵਧੀਆ ਲੱਗਿਆ, ਆਂਢ ਗੁਆਂਢ ਦੇ ਲੋਕ ਵੀ ਮੇਰੀ ਬੈਠਕ ਦੇ ਵਿੱਚ ਜਦੋਂ ਲੱਗੀ ਹੋਈ ਤਸਵੀਰ ਸੀ ਤਾਂ ਦੇਖਣ ਆਏ। ਉਸ ਤੋਂ ਬਾਅਦ ਫਿਰ ਮੈਨੂੰ ਸ਼ੌਂਕ ਬਣ ਗਿਆ ਵੀ ਇਹ ਚਿੱਤਰ ਬਣਾਉਣੇ ਚਾਹੀਦੇ ਨੇ, ਚਿੱਤਰਕਲਾ ਵੱਲ ਜਾਣਾ ਚਾਹੀਦਾ। ਵਾਹ ਜੀ, ਬਹੁਤ ਵਧੀਆ। ਅਤੇ ਦੇਖੋ ਕਿੱਡੀ ਵੱਡੀ ਗੱਲ ਹੈ ਵੀ ਪਹਿਲਾਂ ਹੀ ਜਿਹੜਾ ਤੁਸੀਂ ਨੇ ਆਪਣਾ ਆਰਟ ਦਾ ਜਿਹੜਾ ਤੁਸੀਂ ਕੰਮ ਸਟਾਰਟ ਕੀਤਾ, ਪਹਿਲੀ ਜਿਹੜੀ ਫੋਟੋ ਬਣਾਈ, ਤਸਵੀਰ ਬਣਾਈ, ਉਹ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੀ ਹੈ ਨਾ। ਸਿੱਧਾ ਹੀ ਤੁਸੀਂ ਮਤਲਬ ਸ਼ੁਰੂ ਤੋਂ ਹੀ ਗੁਰੂ ਜੀ ਨਾਲ ਜੁੜ ਗਏ, ਸ਼ੁਰੂ ਤੋਂ ਹੀ ਪਰਮਾਤਮਾ ਦਾ ਤੁਹਾਡੇ 'ਤੇ ਮਿਹਰ ਦਾ ਹੱਥ ਰਿਹਾ। ਅਤੇ ਅੱਗੇ ਹੁਣ ਤੁਸੀਂ ਬਹੁਤ ਟਾਈਮ ਸਰਵਿਸ ਕੀਤੀ, ਗੌਰਮੈਂਟ ਜੋਬ ਕੀਤੀ ਹੈ ਤੁਸੀਂ, ਹੁਣ ਅੱਗੇ ਨੈਕਸਟ ਤੁਹਾਡਾ ਕੀ ਹੈ ਪਲਾਨ? ਮਤਲਬ ਵੀ ਕੁਛ ਡਰੀਮ ਪ੍ਰੋਜੈਕਟ ਵੀ ਹੁੰਦੇ ਆ ਜੀ ਬੰਦੇ ਦੇ, ਜਿੱਦਾਂ ਮੇਰੇ ਵੀ ਬਹੁਤ ਸਾਰੇ ਹੈ, ਕੁਛ ਉਹ ਕੀ ਪਲਾਨ ਹੈ ਜੀ ਆਪਣਾ, ਕੁਛ ਸਾਂਝਾ ਕਰੀਏ। 34 ਸਾਲ ਦੀ ਜੋਬ ਮੈਂ ਬੜੇ ਵਧੀਆ ਤਰੀਕੇ ਨਾਲ ਵਧੀਆ ਬੱਚਿਆਂ ਦੇ ਵਿੱਚ, ਵਧੀਆ ਅਧਿਆਪਕਾਂ ਦੇ ਵਿੱਚ ਰਹਿ ਕੇ ਸੰਪੰਨ ਕੀਤੀ ਅਤੇ ਆਪਣੇ ਕਾਰਜ਼ ਦੇ ਦੌਰਾਨ, ਆਪਣੇ ਕਾਰਜ ਦੇ ਸਮੇਂ ਦੇ ਦੌਰਾਨ ਮੈਨੇ ਬੇਸ਼ੱਕ ਬਹੁਤ ਸਾਰੇ ਬੱਚਿਆਂ ਨੂੰ ਪੜ੍ਹਾਇਆ ਅਤੇ ਨਾਲ ਹੀ ਮੈਨੇ 9ਵੀਂ 10ਵੀਂ ਅਤੇ 11ਵੀਂ 12ਵੀਂ ਦੀ ਟ੍ਰੇਨਿੰਗ ਵੀ ਜਾਰੀ ਰੱਖੀ ਹੈ ਬੱਚਿਆਂ ਦੀ, ਜਿਸ ਸਕੂਲ ਦੇ ਵਿੱਚ ਵੀ ਮੈਂ ਜਾਣਾ ਹੁੰਦਾ ਸੀ ਅਤੇ ਉੱਥੇ ਮੈਂ ਫਿਰ ਜਾ ਕੇ ਬੱਚਿਆਂ ਦੇ ਵਿੱਚ ਇਹੀ ਗੱਲ ਕਹਿਣੀ ਵੀ ਜਿਹੜੇ ਡਰਾਇੰਗ ਪੜ੍ਹਨਾ ਚਾਹੁੰਦੇ ਆ ਉਹ ਅੱਗੇ ਆਉਣ ਅਤੇ ਭਾਵੇਂ 9ਵੀਂ 10ਵੀਂ ਅਤੇ 11ਵੀਂ 12ਵੀਂ ਦੇ ਵਿੱਚ ਆਮ ਸਕੂਲਾਂ ਦੇ ਵਿੱਚ ਬਹੁਤ ਘੱਟ ਡਰਾਇੰਗ ਚੱਲਦੀ ਹੈ, ਪਰ ਮੈਂ ਜਿੱਥੇ ਜਿੱਥੇ ਰਿਹਾ ਉੱਥੇ ਇਹਨਾਂ ਕਲਾਸਾਂ ਦੇ ਵਿੱਚ, ਵੱਡੀਆਂ ਕਲਾਸਾਂ ਦੇ ਵਿੱਚ ਡਰਾਇੰਗ ਨੂੰ ਪਹਿਲ ਦਿੱਤੀ ਅਤੇ ਇਹਦਾ ਪ੍ਰਸਾਰ ਪੂਰਾ ਕੀਤਾ ਅਤੇ ਬਹੁਤ ਹੀ ਵਧੀਆ ਮਾਨਾਂ ਸਨਮਾਨਾਂ ਦੇ ਨਾਲ ਮੇਰੀ ਜ਼ਿੰਦਗੀ ਦੀ ਜਿਹੜੀ ਸਰਵਿਸ ਹੈ ਉਹ ਲੰਘੀ ਹੈ। ਰਿਟਾਇਰਮੈਂਟ ਤੋਂ ਬਾਅਦ ਮੈਂ ਹੁਣ ਆਪਣੇ ਘਰ ਚਿੱਤਰ ਬਣਾਉਂਦਾ ਥੋੜ੍ਹੇ ਬਹੁਤੇ, ਜਿੰਨਾ ਵੀ ਮੈਨੂੰ ਟਾਈਮ ਬਣਦਾ ਠੀਕ ਹੈ, ਮੈਂ ਚਿੱਤਰ ਆਪਣੇ ਇਮੇਜਿਨ ਕਰਦਾ, ਇਹਦੇ ਵਿੱਚ ਮੇਰਾ ਪਰਿਵਾਰ, ਮੇਰਾ ਬੇਟਾ, ਬੇਟੀ, ਮੇਰੇ ਮਿਸਿਜ ਸਾਰੇ ਇਹਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਨੇ, ਉਹ ਮੈਨੂੰ ਸਮੇਂ ਸਮੇਂ ਦੇ ਉੱਤੇ ਹੱਲਾਸ਼ੇਰੀ ਵੀ ਦਿੰਦੇ ਨੇ ਅਤੇ ਮੈਨੂੰ ਆਈਡੀਏ ਵੀ ਮੇਰਾ ਬੇਟਾ ਲਿਆ ਕੇ ਦਿੰਦਾ ਵੀ ਇਸ ਤਰ੍ਹਾਂ ਦੇ ਚਿੱਤਰ ਹੋਣੇ ਚਾਹੀਦੇ, ਉਹਦੇ ਨਾਲ ਚਿੱਤਰਾਂ ਦੇ ਵਿੱਚ ਨਿਖਾਰ ਆਉਣ ਦੀ ਮੈਨੂੰ ਸੰਭਾਵਨਾ ਹੈ ਅਤੇ ਨਾਲ ਹੀ ਮੈਂ ਜਿਹੜੇ ਵਿਦਿਆਰਥੀ ਨੇ ਕੁਛ ਮੇਰੇ ਵਧੀਆ ਕੰਮ ਕਰ ਰਹੇ ਨੇ ਅਤੇ ਉਹ ਵੀ ਚਿੱਤਰਕਾਰ ਬਣੇ ਹੋਏ ਨੇ, ਉਹਨਾਂ ਦੇ ਵੱਲ ਵੀ ਮੈਂ ਧਿਆਨ ਰੱਖਦਾ ਉਹ ਹੋਰ ਵਧੀਆ ਕੰਮ ਕਰਨ ਅਤੇ ਨਾਲ ਹੀ ਕੁਛ ਸਕੂਲਾਂ ਦੇ ਬੱਚੇ ਆਰਟ ਸਿੱਖਣ ਵਾਸਤੇ ਮੇਰੇ ਕੋਲ ਆਉਂਦੇ ਨੇ ਅਤੇ ਉਹਨਾਂ ਨੂੰ ਮੈਂ ਆਰਟ ਦਾ ਕੰਮ ਸਿਖਾ ਕੇ ਬੜੀ ਖੁਸ਼ੀ ਪ੍ਰਾਪਤ ਕਰਦਾ ਅਤੇ ਐਗਜੀਬਿਸ਼ਨਸ ਸਰ ਆਪਣੇ
ਸਕੂਲਾਂ ਕਾਲਜਾਂ ਅਤੇ ਹੋਰ ਅਦਾਰਿਆਂ ਦੇ ਵਿੱਚ ਜਾਂ ਗੁਰਦੁਆਰਿਆਂ ਦੇ ਵਿੱਚ ਮੈਂ ਐਗਜੀਬਿਸ਼ਨ ਲਾਉਂਦਾ ਗੁਰਦੁਆਰਿਆਂ ਵਾਸਤੇ ਚਿੱਤਰ ਗੁਰੂ ਸਾਹਿਬਾਨਾਂ ਦੇ ਚਿੱਤਰ ਮੈਂ ਬਣਾਉਂਦਾ ਬਣਾਉਣ ਦੀ ਕੋਸ਼ਿਸ਼ ਕਰਦਾ ਜਿਵੇਂ ਜਿਵੇਂ ਪਰਮਾਤਮਾ ਮੈਨੂੰ ਸੇਧ ਦਿੰਦਾ ਉਸ ਤਰ੍ਹਾਂ ਮੈਂ ਕੰਮ ਕਰ ਰਿਹਾ ਇਸੇ ਤਰ੍ਹਾਂ ਹੀ ਇੱਕ ਚਿੱਤਰ ਸਾਡਾ 14 ਕਲਾਕਾਰਾਂ ਦਾ ਸਾਂਝਾ ਹਰਿਮੰਦਰ ਸਾਹਿਬ ਅੰਮ੍ਰਿਤਸਰ ਦੇ ਲੰਗਰ ਹਾਲ ਦੇ ਵਿੱਚ ਲੱਗਿਆ ਹੋਇਆ ਅਤੇ ਉਹਦੇ ਵਿੱਚ 10 ਗੁਰੂ 15 ਭਗਤ 11 ਭੱਟ ਅਤੇ ਹੋਰ ਗੁਰੂ ਘਰ ਦੇ ਸ਼ਰਧਾਲੂ ਅਤੇ 3 ਤਖਤ ਜਿੱਥੇ ਜਿੱਥੇ ਗੁਰੂ ਗ੍ਰੰਥ ਸਾਹਿਬ ਦੀ ਰਚਨਾ ਹੋਈ ਅਤੇ ਪਿੱਛੇ ਬ੍ਰਹਿਮੰਡ ਇਹ ਸਾਰੀਆਂ ਚੀਜ਼ਾਂ ਉਹਦੇ ਵਿੱਚ ਦਰਸਾਈਆਂ ਹੋਈਆਂ ਨੇ ਵੱਡੇ ਸਰੂਪ ਦੇ ਵਿੱਚ 16 ਫੁੱਟ ਲੰਬਾ ਅਤੇ 6 ਫੁੱਟ ਉੱਚਾ ਇਹ ਚਿੱਤਰ ਲੰਗਰ ਹਾਲ ਗੁਰੂ ਰਾਮਦਾਸ ਲੰਗਰ ਹਾਲ ਅੰਮ੍ਰਿਤਸਰ ਦੇ ਵਿੱਚ ਲੱਗਿਆ ਹੋਇਆ ਇਹ ਸਾਡੇ ਵਾਸਤੇ ਬੜੀ ਮਾਣ ਦੀ ਗੱਲ ਅਤੇ ਗੁਰੂ ਜੀ ਆਪਾਂ ਤੁਹਾਨੂੰ ਯਾਦ ਹੋਣਾ ਜੀ ਮੈਂ ਆਪਾਂ 2-3 ਵਾਰੀ ਜੰਬੂਰੀ ਗਏ ਹਾਂ ਜੀ ਦਿੱਲੀ ਕੋਲਕਾਤਾ ਹਰਿਦੁਆਰ ਅਤੇ ਉਦੋਂ ਦੀ ਕੋਈ ਯਾਦ ਹੋ ਸਕਦਾ ਮੈਂ ਭੁੱਲ ਗਿਆ ਵਾਂ ਤੁਹਾਨੂੰ ਪਤਾ ਹੋਵੇ ਉਦੋਂ ਦੀ ਕੋਈ ਯਾਦ ਕੋਈ ਤਾਜ਼ਾ ਕਰਨੀ ਚਾਹੋਗੇ ਕਿਉਂ ਸਕਾਊਟ ਐਂਡ ਗਾਈਡ 'ਚ ਆਪਾਂ ਕਈ ਵਾਰ ਗਏ ਹਾਂ ਜੀ ਮੈਨੂੰ ਸਪੈਸ਼ਲ ਗਾਉਣ ਵਾਸਤੇ ਲੈ ਕੇ ਜਾਇਆ ਕਰਦੇ ਸੀ ਵੀ ਇੱਕ ਗਾਉਣ ਵਾਲਾ ਮੁੰਡਾ ਨਾਲ ਚਾਹੀਦਾ ਹੈ ਭਾਰਤ ਸਕਾਊਟ ਐਂਡ ਗਾਈਡ ਦੇ ਤਹਿਤ ਮੈਂ ਬਹੁਤ ਸਾਰੇ ਸਾਲ ਸ਼ਿਮਲਾ ਤਾਰਾ ਦੇਵੀ ਜਿੱਥੇ ਕੈਂਪ ਲੱਗਦੇ ਰਹੇ ਨੇ ਉੱਥੇ ਜਾਂਦਾ ਰਿਹਾ ਸਕਾਊਟਸ ਦੇ ਨਾਲ ਅਤੇ ਨਾਲ ਹੀ ਕੁਛ ਜੰਬੂਰੀਆਂ ਜਿਹੜੀਆਂ 4 ਸਾਲਾਂ ਦੇ ਬਾਅਦ ਸਕਾਊਟ ਦੇ ਵਿੱਚ ਆਉਂਦੀ ਹੈ ਉਹਦੇ ਵਿੱਚ ਹਰਿਦੁਆਰ ਕਲਕੱਤਾ ਦਿੱਲੀ ਹੈਦਰਾਬਾਦ ਚੇਨਈ ਦੀਆਂ ਜੰਬੂਰੀਆਂ ਮੈਨੇ ਅਟੈਂਡ ਕੀਤੀਆਂ ਨੇ ਜੰਬੂਰੀ ਕੀ ਹੈ ਇੱਕ ਇੰਟਰਨੈਸ਼ਨਲ ਇਕੱਠ ਹੁੰਦਾ ਹੈ ਜਿਹਦੇ ਵਿੱਚ ਸਾਡੇ ਦੇਸ਼ ਦੇ ਸਾਰੇ ਸਟੇਟ ਅਤੇ 7 ਦੇਸ਼ ਉਹਦੇ ਵਿੱਚ ਭਾਗ ਲੈਂਦੇ ਨੇ ਬਹੁਤ ਵੱਡਾ ਇਕੱਠ ਹੁੰਦਾ ਹੈ ਬਹੁਤ ਸਾਰੇ ਲੋਕਾਂ ਨੂੰ ਮਿਲਣ ਦਾ ਮੌਕਾ ਮਿਲਦਾ ਉੱਥੇ ਵੀ ਜੱਗੀ ਖਾਨ ਸਾਡੇ ਨਾਲ ਜੰਬੂਰੀਆਂ ਦੇ ਵਿੱਚ ਜਾਂਦਾ ਰਿਹਾ ਅਤੇ ਉੱਥੇ ਕੀ ਹੁੰਦਾ ਸੀਗਾ ਇੱਕ ਪ੍ਰੋਗਰਾਮ ਸਾਰੇ ਦਿਨ ਦੇ ਪ੍ਰੋਗਰਾਮਾਂ ਤੋਂ ਬਾਅਦ ਇੱਕ ਰਾਤ ਦਾ ਪ੍ਰੋਗਰਾਮ ਜਿਹਨੂੰ ਕੈਂਪ ਫਾਇਰ ਕਿਹਾ ਜਾਂਦਾ ਹੈ ਕੈਂਪ ਫਾਇਰ ਜਿਹਦੇ ਵਿੱਚ ਅੱਗ ਬਾਲ ਕੇ ਆਲੇ ਦੁਆਲੇ ਬੈਠਾ ਜਾਂਦਾ ਅਤੇ ਪਹਾੜੀ ਇਲਾਕਿਆਂ ਦੇ ਵਿੱਚ ਵੀ ਡਰਾਉਣੇ ਜਾਨਵਰ ਪਾੜ ਖਾਣੇ ਜਾਨਵਰ ਨਾ ਆਉਣ ਨੇੜੇ ਤਾਂ ਰਾਤ ਨੂੰ ਅੱਗ ਬਾਲ ਕੇ ਬੈਠਾ ਜਾਂਦਾ ਸੀ ਉਹਦੇ ਆਲੇ ਦੁਆਲੇ ਬੈਠ ਕੇ ਗੀਤ ਗਾਉਣੇ ਜਾਂਦੇ ਸੀਗੇ ਕਹਾਣੀਆਂ ਚੁਟਕਲੇ ਸੁਣਾਏ ਜਾਂਦੇ ਸੀ ਉਹਦੇ ਵਿੱਚ ਵੀ ਜੱਗੀ ਖਾਨ ਨੇ ਬੜੇ ਸੋਹਣੇ ਗੀਤ ਗਾਏ ਵਧੀਆ ਸਨਮਾਨ ਪ੍ਰਾਪਤ ਕੀਤੇ ਮੈਡਲ ਹਾਸਲ ਕੀਤੇ ਜੰਬੂਰੀ ਦੇ ਵਿੱਚ ਅਤੇ ਅੱਜ ਕੱਲ੍ਹ ਇਹ ਬਹੁਤ ਵਧੀਆ ਗਾ ਰਿਹਾ ਅਤੇ ਉਹਨਾਂ ਜੰਬੂਰੀਆਂ ਨੂੰ ਅਸੀਂ ਜਦੋਂ ਯਾਦ ਕਰਦੇ ਹਾਂ ਸਾਨੂੰ ਬੜਾ ਮਾਣ ਹੁੰਦਾ ਹੈ ਦੂਸਰੇ ਦੇਸ਼ਾਂ ਦੇ ਲੋਕ ਵੀ ਸਾਡੇ ਉੱਥੇ ਮਿੱਤਰ ਬਣਦੇ ਨੇ ਅਤੇ ਆਪਣੇ ਦੇਸ਼ ਦੇ ਵਿੱਚੋਂ ਹਰ ਸਟੇਟ ਦਾ ਇਨਸਾਨ ਉੱਥੇ ਪਹੁੰਚਿਆ ਹੁੰਦਾ ਹੈ ਸਕਾਊਟ ਐਂਡ ਗਾਈਡ ਉੱਥੇ ਪਹੁੰਚੇ ਹੁੰਦੇ ਨੇ ਜਿਹਦੇ ਨਾਲ ਵਿਸ਼ਵ ਭਾਈਚਾਰਾ ਕਾਇਮ ਹੁੰਦਾ ਹੈ ਅਤੇ ਸਾਨੂੰ ਵਿਸ਼ਵ ਦੇ ਨਾਲ ਜੁੜਨ ਦਾ ਮੌਕਾ ਮਿਲਦਾ ਨਾਲ ਹੀ ਸਾਰੇ ਸਾਡਾ ਇਹ ਪ੍ਰੋਗਰਾਮ ਦੇਖ ਰਹੇ ਦਰਸ਼ਕਾਂ ਦਾ ਯੂਟਿਊਬ ਚੈਨਲ ਦੇਖ ਰਹੇ ਦਰਸ਼ਕਾਂ ਦਾ ਸ਼ੁਕਰੀਆ ਅਦਾ ਕਰਦੇ ਹਾਂ ਅਤੇ ਨਾਲ ਹੀ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਹੁਤ ਬਹੁਤ ਮਿਹਰਬਾਨੀ ਥੈਂਕ ਯੂ ਇੱਥੇ ਆਪਣੇ ਹੀ ਆਪਣੇ ਤੇ ਪਾਈ ਜਾਂਦੇ ਗੇਮ ਹੈ ਨੀਤਾਂ ਵਿੱਚ ਫਰਕ ਉਦਾਂ ਚਮੜੀ ਤਾਂ ਸੇਮ ਹੈ ਝੂਠਿਆਂ ਦੀ ਦੁਨੀਆ ਏ ਉੱਤੇ ਤੱਕ ਫੁੱਲ ਵੈਲਿਊ ਨਹੀਂ ਆਉਂਦੀ ਇੱਥੇ ਬੰਦਾ ਜਿਹੜਾ ਨੇਕ ਹੈ ਬੰਦਿਆਂ ਦੀ ਖੱਲ ਵਿੱਚ ਛੁਪੇ ਹੋਏ ਸਨੇਕ ਹੈ ਕਰੀ ਨਾ ਭਰੋਸਾ ਇੱਥੇ ਸਭ ਕੁਝ ਫੇਕ ਹੈ ਬੰਦਿਆਂ ਦੀ ਖੱਲ ਵਿੱਚ ਛੁਪੇ ਹੋਏ ਸਨੇਕ ਹੈ ਕਰੀ ਨਾ ਭਰੋਸਾ ਇੱਥੇ ਸਭ ਕੁਝ ਫੇਕ ਹੈ ਸਭ ਕੁਝ ਫੇਕ ਹੈ ਸਭ ਕੁਝ ਫੇਕ ਹੈ ਲਓ ਵੀ ਮਿੱਤਰੋ ਵਿਆਹਾਂ ਦੇ ਸੀਜ਼ਨ 'ਚ ਲੈ ਕੇ ਹਾਜ਼ਰਾਂ ਤੱਤਾ ਤੱਤਾ ਗਾਣਾ ਆਈਜ਼ੇ ਬ੍ਰੋ ਦੇ ਸੰਗੀਤ 'ਚ ਹਰਜੀਤ ਰਾਜ ਦੀ ਕਲਮ ਚੋਂ ਜੱਗੀ ਖਾਨ ਝੂਲੜੀਆ ਹਾਲ ਛੱਪ ਗਿਆ ਕਾੜ ਮਿੱਠੀਏ ਸੱਚੀ ਤੇਰੇ ਮੇਰੇ ਵਿਆਹ ਦੇ ਸੂਟ ਚੱਕ ਮੇਰੇ ਵਰੀ ਵਾਲੇ ਬੇਬੇ ਨੇ ਤੇਰੇ ਲਈ ਬਣਵਾ ਲੇ ਅੱਜ ਚਿਰਾ ਬਾਤ ਸੁਣੀ ਰੱਬ ਨੇ ਸਾਡੇ ਨੇੜੇ ਹੋ ਕੇ ਬਾਤ ਮਿੱਠੀਏ ਸਿਆਲ ਚੜ੍ਹਦੇ ਹੀ ਆਉ ਨੱਚਦੀ ਤੇਰੇ ਪਿੰਡ ਨੂੰ ਬਰਾਤ ਮਿੱਠੀ
ਜਸ ਅੱਜ ਬਿਨਾਂ ਦੱਸੇ ਹਾਂ ਚੱਕੋ ਆਪਣੀ ਮੰਗਣੀ ਵਾਲਾ ਛੱਲਾ ਅਤੇ ਉਸ ਤੋਂ ਬਾਅਦ ਪਲੀਜ਼ ਮੈਨੂੰ ਫੋਨ ਕਰਨ ਦੀ ਕੋਸ਼ਿਸ਼ ਨਾ ਕਰੋ ਅਤੇ ਹੋ ਸਕੇ ਤਾਂ ਮੇਰਾ ਨੰਬਰ ਡਿਲੀਟ ਕਰ ਦਿਓ ਯਾਰ ਗੱਲ ਕੀ ਹੋਈ ਆ ਗੱਲ ਤਾਂ ਦੱਸ ਕੁਛ ਇੱਦਾਂ ਕਿੱਦਾਂ ਮੈਂ ਕੁਛ ਦੱਸਣਾ ਨਹੀਂ ਕੁਛ ਨਹੀਂ ਚੱਲ ਸੁਣ ਤੂੰ ਜਿੱਥੇ ਜਾਣਾ ਜਾ ਜਿੱਥੇ ਰਹਿਣਾ ਰਹਿ ਜਿੱਥੇ ਤੇਰੀ ਖੁਸ਼ੀ ਹੈ ਮੈਂ ਤੇਰੀ ਖੁਸ਼ੀ 'ਚ ਖੁਸ਼ ਹਾਂ ਪਰ ਇਹ ਨੰਬਰ ਡਿਲੀਟ ਮੈਂ ਕਦੇ ਨਹੀਂ ਕਰਾਂਗਾ ਇੱਕ ਯਾਦ ਇਹ ਨੰਬਰ ਦੀ ਮੈਂ ਹਮੇਸ਼ਾ ਆਪਣੇ ਫੋਨ 'ਚ ਰੱਖਣੀ ਹੈ ਸਭ ਚਿੱਠੀਆਂ ਤੋਹਫੇ ਪਾੜ ਦਿੱਤੇ ਕੁਝ ਹਾੜ ਦਿੱਤੇ ਕੁਝ ਸਾੜ ਦਿੱਤੇ ਸਭ ਚਿੱਠੀਆਂ ਤੋਹਫੇ ਪਾੜ ਦਿੱਤੇ ਕੁਝ ਹਾੜ ਦਿੱਤੇ ਕੁਝ ਸਾੜ ਦਿੱਤੇ ਪਾਤਰ ਬਣ ਕੇ ਰਹਿ ਗਿਆ ਹਾਂ ਕਿਸੇ ਇਸ਼ਕ ਕਹਾਣੀ ਦਾ ਇਸ਼ਕ ਕਹਾਣੀ ਦਾ ਹਾਲ ਤੱਕ ਵੀ ਸੇਵ ਪਿਆ ਨੰਬਰ ਮਰ ਜਾਣੀ ਦਾ ਹਾਲ ਤੱਕ ਵੀ ਸੇਵ ਪਿਆ ਨੰਬਰ ਮਰ ਜਾਣੀ ਤੇਰੀ ਹੋ ਗਿਆ ਤੂੰ ਵੀ ਹੋ ਗਿਆ ਅੱਜ ਤੋਂ ਮੇਰਾ ਮੈਂ ਤੇਰੀ ਹੋ ਗਿਆ ਤੂੰ ਵੀ ਹੋ ਗਿਆ ਅੱਜ ਤੋਂ ਮੇਰਾ ਛੱਡ ਪਿੱਕ ਦੋ ਛੇੜੇ ਵੀ ਤੂੰ
ਸਾਹਿਬ।